हाँ जी करा ला ब्याह भी भाई होना। लै मम्मी तुहानू की हो गया हुण, एकदम हुण ब्याह दी गल छेड़ ली तुसीं। मेरी गल सुनो, हुण जे मैं बुढ़ी हो गई ना, मैं तो आए भी नहीं करी करे जाना भाई, मैं नचना है तेरे ब्याह च, मेरा बड़ा कोई शौक नहीं, आ। हौली हौली नच लियो, फिर की है। लै तू तो ऐ कहनी है भी चूड़ा पवाया होवे खुंडी नाल तुरदी हो मैं, ते थ बोलदी हूँ, फिर करावेंगी है है। ना ना, कोई नहीं मम्मी, करा लांगे ब्याह। नु की है, मैं डैडी नु भी कहता सीगा, डैडी भी मैनू कह रहे सी भी ब्याह था। मैं कहा कोई नहीं करवा लियो, जो मर्जी तुसी देख लियो, ये देखना हो, पर हले रुक जाओ 2-3 साल। हायो रब्बा वे, नाले कहंदी तुसीं देख लियो जी देखना, हजे रुक जाओ दो तीन हाँ फिर साल 2-3 साल रुक जाओ, फिर देख लियो। और जिहदे नाल तैनूं मंगता मुड़ के नहीं अगला छड्दा हुंदा, फिर तां अगला ही कहंदा अजे नाले तोड़ दो। ला मैं तां कोई नहीं करूंगा और फिर हुण नाल ही चुन्नी चढ़ावी करांगे। हुण दस हुण, फिर मैं जिहड़ा बिजनेस सांभे उहदा की है मम्मी? उहदा ना तां की तुहानूं है, पता प्रभ सांभदा, ते आह दूजा लाडी इहदे कोल आपणे कम्म बथेरे हुंदे आपां ने। ऐ करांगे गरीब जिहा मुंडा लब्भांगे, ला गरीब कुड़ी तां लभदी सुणी है, तुसीं पुट्ठा गरीब मुंडा लभोगे। तेनू यही तो पता नहीं, हुण अपने को सब कुछ हैगा ना, तू अपने पैरों ते खड़ी है, कोई गरीब मुंडा होगा बेचारे दी नाले रोटी पकदी हो जो जवाक दी, नाले रज के रोटी खा लिया करूगा, ठीक है ना, 2 रुपये उहदे कोल भी हो जाणगे। तां ही तां बई फिर अग्गे दुनिया वधदी नहीं हैगी, अमीर नूं होरी अमीर चाहीदा ते गरीब बेचारा उत्थी रहि जांदा, बस ठीक ठाक जिहा घर होवे ना, आपां उहनां दा खर्च कराउंदे ना आपां आपणा करदे, जिन्ना खर्च तेरे ब्याह ते करना सारे तेरे खाते च पावांगे, बस रात नूं आपां जाग वाले दिन नच लांगे पूरा, ठीक है ना। तुसीं नच्चना ही है, इत्थे घरे डैक ला लो, डैक ला के नच्ची जाओ। जिहड़ी ओह खुशी हुंदी आ ओह अलग हुंदी आ। मैनूं कहड़ा तुसीं आपणे ब्याह ते सद्दिया सी, ओए मैं मर जा ना, हुण मैं तैनूं आपदे ब्याह च बुलाउंदी है। होर की? मैं तां आप ब्याह देखणा सोचदा, मेरे डैडी ते मम्मी मेरे किवें नचदे ने ब्याह ते, है ना, तू ऐ कर किदां फिर दे। दोबारों कर दे ब्याह, होर तां कोई हल नहीं हैगा हुण साडा। हाँ आ तुसीं सच्ची वधिया आइडिया दित्ता, करदी आं डैडी नाल गल, भी दोबारा ब्याह करा लो। और शर्म तो तेनू आउंदी नहीं हैगी, आप ना करवाई चंगा, ये तेरे वर्गियां कुड़ियां ने ना जिहड़ियां अपने सारे पिंड वालियां सारे दे जवाक भी हो गए। ਤੇ ਹੋ ਗਏ ਹੁਣ, ਫਿਰ ਉਹ ਕਿਹੜਾ ਕੁਝ ਕਰਦੀਆਂ ਨੇ, ਮੈਂ ਤਾਂ ਕਰ ਰਹੀ ਆ, ਵਿਹਲੀ ਥੋੜੀ ਹੁੰਨੀ ਆ ਮੈਂ। ਜੇ ਕਿਤੇ ਆਪਣੀ ਮਰਜ਼ੀ ਨਾ ਕਰਾਉਣਾ ਤਾਂ ਦੱਸ ਦੇ। ਨਾ ਆਪਣੀ ਮਰਜ਼ੀ ਨਾਲ ਤਾਂ ਨਹੀਂ ਕਰਾਉਣਾ, ਮੈਂ ਡੈਡੀ ਨੂੰ ਦੱਸਤਾ ਸੀ, ਡੈਡੀ ਕਹਿੰਦੇ ਸੀ ਆਪਾਂ ਘਰ ਜਮਾਈ ਲੱਭਾਂਗੇ। ਤੇ ਡੈਡੀ ਨੇ ਜਮਾ ਹਿੱਲਿਆ ਬੈਠਾ, ਕਿਉਂ ਹਿੱਲਣ ਦੀ ਜਦੋਂ ਕੀ ਦੋ ਗੱਲ? ਜਵਾਕ ਹੈਗੇ ਨੇ ਅੱਜ ਤਾਂ ਤੇਰਾ ਉਹ ਕਿੰਨਾ ਮੋਹ ਕਰਦੇ ਨੇ। ਮੈਂ ਹੀ ਜੀ, ਮੈਂ ਪਹਿਲਾਂ ਡੈਡੀ ਨਾਲ ਗੱਲ ਕਰੀ ਹੋਈ ਆ, ਹੋਰ ਡੈਡੀ ਨੇ ਵੀ ਉਦੋਂ ਮੈਨੂੰ ਕਿਹਾ ਸੀ, ਕਹਿੰਦਾ ਪੁੱਤ ਆਪਾਂ ਘਰ ਜਮਾਈ ਲੱਭਾਂਗੇ, ਵੀ ਤੂੰ ਤੈਨੂੰ ਮੈਂ ਕਿਤੇ ਨਹੀਂ ਜਾਣ ਦਿੰਦਾ। ਡੈਡੀ ਤੇਰਾ ਬਹੁਤ ਕੁਝ ਕਹਿੰਦਾ ਏ, ਡੈਡੀ ਮਾਂ ਕਰਨਾ ਲੱਗਿਆ ਕਰ, ਅੱਜ ਤੇਰੀ ਭਰਜਾਈ ਤੇਰਾ ਕਿੰਨਾ ਕਰਦੀ ਏ, ਕੱਲ ਨੂੰ ਸ਼ਰੀਕਣੀ ਬਣ ਜੂਗੀ, ਫਿਰ ਉਹ ਪਿਆਰ ਨਹੀਂ ਰਹਿੰਦਾ ਹੁੰਦਾ। ਤੇ ਬਣੀ ਜਾਵੇ ਫਿਰ, ਮੈਨੂੰ ਕੀ ਫਰਕ ਪੈਂਦਾ, ਮੈਂ ਆਪਣੇ ਸਾਰੇ ਪੈਸੇ ਪੂਸੇ ਆਪਣੇ ਕੋਲੇ ਰੱਖੂਗੀ, ਆਪਣੇ ਕੋਲ ਸਾਰਾ ਕੁਝ ਹੋਊਗਾ, ਮੈਂ ਕਿਹੜਾ ਕਹਿੰਨੀ ਆ। ਮੁੰਡਾ ਜਿਹਾ ਜਿਹਾ ਮਰਜ਼ੀ ਹੋਵੇ, ਗਰੀਬ ਹੋਵੇ ਲੰਗੜਾ ਹੋਵੇ, ਇੰਨਾ ਕਾਣਾ ਕੋਈ ਵੀ, ਆਹ ਲੰਗੜਾ ਨਾ ਖਾਣਾ, ਇਦਾਂ ਹੋਰ ਤੁਸੀਂ ਵੀ ਨਹੀਂ ਡੋਬੋਗੇ ਮੈਨੂੰ, ਹੋਰ ਕਹੇ ਜਾ, ਆ ਤੁਰਦਾ ਫਿਰਦਾ ਤਾਂ ਹੋਣਾ ਚਾਹੀਦਾ। ਤੇਰੀ ਨਾਨੀ ਉਹਨੇ ਤਾਂ ਡੋਬੇ ਹੀ ਆ ਮੈਨੂੰ, ਕਿਹਦੇ ਨਾਲ? ਤੇਰੇ ਡੈਡੀ ਨਾਲ। ਹਾਏ ਦੇਖੀ, ਮੇਰੇ ਡੈਡੀ ਦਾ ਵਿਚਾਰਾ ਇੰਨਾ ਸਾਊਗਾ, ਭਗਤ ਬੰਦਾ ਵਿਚਾਰਾ, ਪਰਮਾਤਮਾ ਦਾ, ਇੱਕ ਵਾਰੀ ਬੋਲਣ ਲੱਗ ਜੇ ਮੁੜ ਕੇ ਚੁੱਪ ਨਹੀਂ ਕਰਦਾ। ਅੱਛਾ ਉਹ ਭਗਤ ਹੈ, ਹੋਰ ਕੀ ਆ, ਚੰਗਾ ਸੱਚੀ ਡੋਬਤਾ ਤੁਹਾਨੂੰ? ਗੱਲ ਕਰਦੀ ਆ, ਸਾਡਾ ਫਰਕ ਜ਼ਿਆਦਾ, ਮੈਂ ਤਾਂ ਕਹਿ ਦਿੰਦੀ ਹਾਂ, ਹੋਰ ਕੁਛ ਨਹੀਂ ਹੈਗਾ। ਚਲ ਫਿਰ ਕੀ ਆ, ਚਲ ਐ ਨਹੀਂ ਕੁਛ ਸੁੱਖ ਹੁੰਦਾ। ਤਾਂ ਹੈਗਾ ਹੈ ਨਾ। ਡੈਡੀ ਦੇ ਵਿਚਾਰਾ ਨੀ, ਲੋਕਾਂ ਦੇ ਬੰਦੇ ਤਾਂ ਐਂ ਕੁੱਟਦੇ ਨੇ, ਪਤਾ ਕਿੰਨਾ ਕਿੰਨਾ ਕੁੱਟਦੇ। ਉੱਥੇ ਮੇਰੀ ਇੱਕ ਸਹੇਲੀ ਆ, ਉਹਦਾ ਘਰ ਵਾਲਾ ਬਹੁਤ ਕੁੱਟਦਾ, ਬਹੁਤ ਲੜਦਾ ਉਹਦੇ ਨਾਲ। ਅੱਛਾ ਫਿਰ ਤੁਹਾਨੂੰ ਕਿਹਾ ਨਹੀਂ, ਸਮਝਾਇਆ ਨਹੀਂ ਕੁਛ, ਵੀ ਡੰਗ ਡੰਗ ਚੱਕ ਲਿਆ ਕਰ। ਮੈਂ ਕੀ ਸਮਝਾਵਾਂ, ਉਹ ਕੱਲ ਨੂੰ ਇੱਕ ਹੋ ਜਾਣਗੇ, ਕਿਉਂਕਿ ਉਹਦਾ ਕੀ ਫਾਇਦਾ, ਕਿਸੇ ਨੇ ਸੁਣਨੀ ਤਾਂ ਹੈ ਨਹੀਂ ਕਿਸੇ ਦੀ। ਹਾਂ ਇਹ ਤਾਂ ਗੱਲ ਹੈਗੀ ਆ, ਹੈ ਨਾ। ਮੰਮੀ ਅੱਜ ਨਾ ਕੁਛ ਚਟਪਟਾ ਖਾਣ ਨੂੰ ਜੀ ਕਰ ਰਿਹਾ, ਕੁਛ ਖਾਣ ਨਹੀਂ ਬਣਾ ਦਿਓ ਤੁਸੀਂ ਮੈਨੂੰ। ਮੇਰਾ ਤਾਂ ਆਪ ਕਰ ਰਿਹਾ, ਤੂੰ ਬਣਾ ਲਾ। ਲੈ ਮੈਨੂੰ ਕਿੱਥੇ ਆਉਂਦਾ ਬਣਾਉਣਾ, ਮੈਂ ਨਹੀਂ ਬਣਾ ਸਕਦੀ। ਬਸ ਠੀਕ ਆ ਫਿਰ, ਸਿੱਖੀ ਨਾ ਮਾਂ ਦੀ ਧੀਏ, ਤੇਰੇ ਨਾ ਕੜਛੀਆਂ ਮਾਰਿਆ ਕਰੂ, ਅਗਲਾ ਨੱਕ ਤੇ ਦੇਖ ਲਾ, ਐਵੇਂ ਮਾਰਿਆ ਕਰੂ, ਐਈ ਮਾਰਿਆ ਕਰੂ, ਅੱਗੇ ਤੇਰਾ ਪੈਸਾ ਤਾਂ ਨਹੀਂ ਚੱਲਣਾ ਹੈਗਾ। ਮੈਂ ਉਹਨੂੰ ਘਰੋਂ ਕੱਢ ਦਿਆ ਕਰੂ, ਉਹਨੂੰ ਕਹੂੰਗੀ ਉਹ ਪਿਆ ਗੇਟ ਤੇ ਤਿੱਤਰ ਹੋ ਜਾ ਇਥੋਂ। ਅੱਛਾ ਫਿਰ, ਫਿਰ ਕੀ, ਫਿਰ ਇਕੱਲੇ ਰਵਾਂਗੇ, ਨਜ਼ਾਰੇ ਲਵਾਂਗੇ। ਆਹੀ ਸੋਚ ਰੱਖੀ ਚੰਗਾ, ਕੰਮ ਨਾ ਸਿੱਖੀ, ਜਮਾ ਨਾ ਸਿੱਖੀ। ਮੰਮੀ ਹੁਣ ਉੱਥੇ ਮੈਂ ਇਕੱਲੀ ਆਪ ਹੀ ਕਰਦੀ ਹਾਂ, ਰੋਟੀ ਪਾਣੀ ਮੈਂ ਹੀ ਬਣਾਏ, ਪਰ ਆਹ ਕੁਛ ਨਹੀਂ ਮੈਨੂੰ ਬਣਾਉਣ ਆਉਂਦਾ। ਦਾਦੀ ਨੂੰ ਕਹੀਏ ਦਾਦੀ ਬਣਾ ਦੂਗੀ ਕੁਛ? ਨਹੀਂ ਰਹਿਣ ਦੇ, ਤੂੰ ਖਿੱਚ ਜੂਗੀ, ਉਹ ਤੇਲ ਉਹਦੇ ਦਿਮਾਗ ਨੂੰ ਚੜ ਜੂਗਾ, ਫਿਰ ਬੀਪੀ ਵੱਧ ਜੂਗਾ। ਐਂ ਕਰਦੇ ਆਂ ਆਪਾਂ, ਕੁਛ ਬਾਹਰੋਂ ਖਾਇਆ ਮੰਗ, ਠੀਕ ਆ, ਕੀ ਖਾਣਾ ਦੱਸ।
ਕੀ ਖਾਣਾ? ਫਾਸਟ ਫੂਡ ਤਾਂ ਮੈਂ ਖਾਂਦੀ ਨਹੀਂ। ਉਹ ਪਾਸਤਾ ਖਾ ਕੇ ਆਵਾਂਗੇ। ਪਾਸਤਾ ਖਾ ਆਵਾਂਗੇ, ਹੋਰ ਕੁਛ? ਬਸ ਮਿੱਠੇ 'ਚ ਕੀ ਖਾਣ ਜੀ ਕਰਦਾ ਉਹ ਵੀ ਦੱਸ। ਮਿੱਠੇ 'ਚ ਨਹੀਂ ਮੈਂ ਖਾਂਦੀ। ਬਸ ਤੇਰੀ ਮੰਮੀ ਵਾਂਗੂ ਕਹਿ ਦੇ ਵੀ ਹੋਰ ਚੀਜ਼ ਵੀ ਨਾ ਰਹਿ ਲੂੰਗੀ। ਹਾਂ, ਜਲੇਬੀਆਂ ਵੀ ਨਹੀਂ, ਜਲੇਬੀਆਂ ਵੀ ਨਹੀਂ ਰਹਿ ਸਕਦੀ। ਮੰਮੀ ਤਾਂ ਜਦੀ ਜੀਵ ਉਹ ਕਰਨ ਲੱਗ ਜਾਂਦੀ ਹੈ, ਲਾਲਾਂ ਛੱਡਣ ਲੱਗ ਜਾਂਦੀ ਹੈ ਉਹ ਤਾਂ। ਚਾਹੇ ਉਹਦੇ ਅੱਗੇ ਜਿੰਨੀ ਮਰਜ਼ੀ ਵਧੀਆ ਚੀਜ਼ ਬਹੀ ਹੋਵੇ ਨਾ, ਜਲੇਬੀਆਂ 'ਤੇ ਮਰਨਾ। ਚਾਹੇ ਸੌ ਮੱਖੀ ਵਾਲੀ ਹੋਵੇ ਉਹ ਵੀ ਚੱਕ ਕੇ ਖਾ ਤਾਂ। ਇਹ ਤਾਂ ਕਹਿ ਰਹੇ ਵੀ ਤੱਤੀ ਤੱਤੀ ਹੋਵੇ, ਚਾਹੇ ਕੋਈ ਮੂੰਹ 'ਚ ਐਂ ਕਰਕੇ ਨਾ ਤੇਲ ਪਾ ਕੇ ਮੂੰਹ 'ਚ ਤਲ ਦੇਵੇ ਵੀ। ਹਾਂ ਉਹ ਵੀ ਗਰਮ ਗਰਮ। ਹਾਂ ਚੱਲੀਏ ਫਿਰ ਹੁਣੀ ਕਿ ਮੈਂ ਪੈ ਜਾ, ਥੋੜ੍ਹਾ ਟਾਈਮ ਨੀਂਦ ਆ ਰਹੀ ਹੈ ਮੈਨੂੰ। ਇਹ ਤੈਨੂੰ ਇੰਨੀ ਨੀਂਦ ਕਾਹਤੋਂ ਆਉਂਦੀ ਆ? ਕਿਉਂ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ, ਸੁਣਦੀ ਸੁਣਦੀ ਤਾਂ ਹੈ ਨਹੀਂ। ਮੈਨੂੰ ਲੱਗਦਾ ਸਾਰਾ ਸਾਰੀ ਰਾਤ ਦਿਨ ਉੱਥੇ ਕੰਮ 'ਚ ਹੀ ਰਹਿੰਦੀ ਹੋਣੀ ਬੀਜੀ। ਨਾ ਸੋਨੀ ਵੀ ਹੈਗੀ ਹੁਣ, ਅੱਜ ਦੇਖ ਲਓ। ਚੱਲ ਦੇਖ, ਮੈਨੂੰ ਟਾਈਮ ਨਾਲ ਸੌ ਜਾਇਆ ਕਰ, ਬੰਦੇ ਦੇ ਨਾ ਦਿਮਾਗ 'ਤੇ ਟੈਨਸ਼ਨ ਪੈ ਜਾਂਦੀ ਆ। ਠੀਕ ਹੈ। ਹਾਂ ਮੰਮੀ, ਤੁਹਾਡਾ ਡੈਡੀ ਨਾਲ ਵਿਆਹ ਕਰੀਏ ਦੁਬਾਰਾ? ਰਹਿਣ ਦੇ ਭੈਣੇ, ਬਸ ਕਰ, ਆਹ ਬੰਨੇ ਤੇਰੇ ਅੱਗੇ ਹੱਥ। ਮੈਂ ਤਾਂ ਇੱਕ ਵਾਰੀ ਕਰਾ ਕੇ ਪਸਾਈ ਜਾਂਦੀ ਹਾਂ, ਜੇ ਇੱਕ ਵਾਰੀ ਉਹਦੀ ਕੋਈ ਸੋਚ ਛੱਡਦੇ ਨਾ, ਸਾਰੀ ਦਿਹਾੜੀ ਬੋਲਣੋਂ ਨਹੀਂ ਹਟਦਾ ਹੈਗਾ। ਪਤਾ ਨਹੀਂ ਤੇਲ ਕਿੱਥੋਂ ਪਵਾ ਕੇ ਲਿਆਉਂਦਾ ਡੈਡੀ ਇਹਨੇ, ਕੀ ਪਤਾ ਖਤਮ ਹੀ ਨਹੀਂ ਹੁੰਦਾ ਹੈਗਾ। ਜੇ ਦੂਜੀ ਵਾਰੀ ਕਰਾ ਲਿਆ ਬਸ ਫਿਰ ਦਿਨ ਰਾਤ ਨਹੀਂ ਹਟਿਆ ਕਰਨਾ, ਰਾਤ ਨੂੰ ਵੀ ਨਹੀਂ ਸੌਣਾ ਉਹਨੇ। ਇੱਕ ਗੱਲ ਆ, ਜੇ ਕਿਸੇ ਨੇ ਐਂ ਬਣਾਇਆ ਹੁੰਦਾ ਨਾ ਵੀ ਰਾਤ ਨੂੰ ਵੀ ਸੌਣਾ ਨਹੀਂ ਹੈਗਾ, ਤੇਰਾ ਡੈਡੀ ਤਾਂ ਨਾ ਸੋਵੇ ਰਾਤ ਨੂੰ, ਤਾਂ ਹੀ ਗੇੜੇ ਦਿੰਦਾ ਫਿਰੀ ਜਾਵੇ ਬੋਲਿਆ ਵਾਂਗਾ, ਉਹ ਨਾ ਹਟੇ। ਸਹੀ ਗੱਲ। ਚੱਲ ਪਰ ਸਾਊਆ ਵਿਚਾਰਾ ਡੈਡੀ ਇਹ ਬਹੁਤ। ਹੋਰ ਮੰਮੀ ਤੇਰੀ ਮਾੜੀ ਆ? ਨਹੀਂ ਮੰਮੀ ਵੀ ਸਾਊਆ, ਉਹ ਗੱਲ ਕਰਦੇ ਆ ਵੀ ਨਹੀਂ ਤਾਂ ਡੈਡੀ ਸਾਰਿਆਂ ਦੇ ਬਹੁਤ ਤੇਜ਼ ਹੁੰਦੇ ਨੇ ਬਹੁਤ। ਦੇਖੋ ਤੂੰ ਅੱਜ ਬਾਸੀਆਂ ਲਈ ਜਾਂਦੀ ਆ ਮੰਮੀ। ਓਹੋ, ਨਸ਼ਾ ਜਿਹਾ ਆ ਗਿਆ ਹੁਣ ਮੈਨੂੰ ਲੱਗਦਾ, ਚਾਹ ਜਾਂ ਕੌਫੀ ਦਾ। ਕੌਫੀ ਬਣਾਵਾਂ ਮੈਂ ਥੋੜ੍ਹੀ ਜਿਹੀ? ਹਾਂ ਬਣਾ ਦਿਓ, ਮੈਂ ਪੈਣੀ ਆ ਫਿਰ ਜਾਣ। ਤੁਸੀਂ ਹੁਣ ਸੌ ਨਾ, ਫਿਰ ਤੂੰ ਕਹੇਂਗੀ ਵੀ ਇੱਥੇ ਧਰ ਦਿਓ ਫਿਰ ਠੰਡੀ ਹੋ ਜੂਗੀ। ਚਲੋ ਫਿਰ ਚੱਲੀਏ ਦੋਨੇ। ਆ ਦੋਨੇ ਚੱਲੀਏ, ਜੇ ਬਹਿਣਾ ਤਾਂ ਬਹਿ ਜਾ, ਮੈਂ ਬਣਾ ਲਿਆ। ਠੀਕ ਹੈ, ਮੈਂ ਪੈ ਜਾ, ਜਲਦੀ ਲਿਆ ਦਿਓ ਬਣਾ ਕੇ। ਚੰਗਾ ਚੰਗਾ। ਦੇਖ ਬੀਬੇ, ਹੁਣ ਮੈਂ ਤਾਂ ਜਾਣ ਨਹੀਂ ਦਿੰਦੀ ਹੈਗੀ ਤੈਨੂੰ, ਤੂੰ ਇੱਥੇ ਹੀ ਰਹਿ, ਦੋ ਚਾਰ ਦਿਨ ਵੀ ਨਹੀਂ ਉਰੇ ਰੱਖੂੰਗੀ। ਅੱਛਾ, ਹੋਰ ਹੁਣ ਭਲਾ ਰੀਤ ਕਮਲੀਆਂ ਗੱਲਾਂ ਕਰਦੀਆਂ, ਮੇਰਾ ਇੰਨਾ ਚਿਰ ਰਹੇ ਕਿੱਥੇ ਸਰਦਾ ਹੈ, ਅੱਜ ਦਾ ਦਿਨ ਵੀ ਚੱਲਦੇ ਤਾਂ ਉਹਨੇ ਬਾਹਲਾ ਜ਼ੋਰ ਪਾਉਣ ਲੱਗੇ ਤਾਂ ਰਹੇ ਪਈ। ਹੁਣ ਘਰ ਸੁਣਨੇ, ਘਰ ਦਾ ਕੁਛ ਨਹੀਂ ਵੱਟੀ ਹੁੰਦਾ ਵੀਰ, ਕੁਛ ਨਹੀਂ ਹੁੰਦਾ, ਤੂੰ ਜਿੰਦਾ ਲਾਈ ਬਸ ਜਾ ਕੇ ਇੱਕ ਦਿਨ, ਸੁੱਖੀ ਸਾਂਦੀ ਜਿੰਦਾ ਕਾਹਨੂੰ ਲਾਉਣਾ ਹੈ, ਹੋਰ ਫਿਰ ਹੁਣ ਘਰੇ ਜਿੰਦਾ ਲੱਗਿਆ ਤਾਂ ਉਹੀ ਮਾੜਾ ਹੁੰਦਾ, ਵਹਿਮ ਬਾਹਲਾ ਹੁੰਦਾ ਗਾ, ਸੁੱਖੀ ਸਾਂਦੀ ਘਰੇ ਜਿੰਦਾ ਕਾਹਤੋਂ ਲਾਈਏ ਆਪਾਂ, ਹਲ ਤਾਂ ਮੈਂ ਜਿਉਂਦੀ ਜਾਗਦੀ ਬੈਠੀ ਹਾਂ। ਮੈਂ ਕਹਿੰਦੀ ਸੀ ਮਹਾਂ ਤੇਰਾ ਕਿਹੜਾ ਦੇਖ ਜੀ ਲੱਗੂਗਾ, ਉੱਥੇ ਇਕੱਲੀ ਦਾ ਕੀ ਹੈ, ਤੂੰ ਇੱਥੇ ਰਹਿ, ਪਹਿਲਾਂ ਆਪਾਂ ਬਥੇਰੇ ਲੜਾਈਆਂ ਝਗੜੇ ਕਰ ਲਏ, ਹੁਣ ਮਸਾਂ ਤਾਂ ਸੈੱਟ ਹੋਏ ਆ। ਜੀ ਤਾਂ ਭਾਈ ਫਿਰ ਤੈਨੂੰ ਪਤਾ ਹੀ ਭਾਈ, ਲਾਉਣਾ ਪੈਂਦਾ, ਜੇ ਬੰਦਾ ਆਖੇ ਇਕੱਲਾ ਆਇਆ ਇਕੱਲਾ ਜਾਊਗਾ, ਉਹ ਗੱਲ ਆ। ਇਹ ਤਾਂ ਹੈਗਾ, ਪਰ ਜਦੋਂ ਹੋਵੇ ਸਾਰਾ ਪਰਿਵਾਰ ਫਿਰ ਤਾਂ ਲੋੜ ਨਹੀਂ ਹੈਗੀ। ਦੇਖ ਮੇਰੀ ਗੱਲ ਸੁਣ ਲੈ, ਮੈਂ ਊਂ ਭਾਈ ਤੇਰੇ ਕੋਲ ਗੇੜਾ ਫੇੜਾ ਦੇਖ ਮਾਰ ਜਾ ਕਰੂੰ, 10-20 ਦਿਨਾਂ ਮਗਰੋਂ, ਪਰ ਪੱਕੀ ਤੌਰ ਤੇ ਨਹੀਂ ਮੈਂ ਰਹਿ ਸਕਦੀ। ਲੈ 10-20 ਦਿਨਾਂ ਮਗਰੋਂ ਗੇੜਾ, ਹੋਰ ਇੰਨਾ ਹੀ ਬਹੁਤ ਹੈ, ਕੋਲੇ ਰਹਿਣ ਵਾਲਾ ਮਾਮਾ ਧੀਆਂ ਦਾ ਆਪਣਾ ਵੀ ਕਿਸੇ ਦਿਨ ਫਰਕ ਪੈ ਜਾਊਗਾ। ਹੋਰ ਐਂ ਕਿਵੇਂ ਪੈ ਜਾਊਗਾ, ਐਂ ਨਹੀਂ ਫਰਕ ਫੁਰਕ ਪੈਂਦਾ ਹੈਗਾ, ਆਪਾਂ ਨੇ ਕਿਹੜਾ ਕੁਛ ਵੰਡਣਾ ਦੱਸ। ਵੰਡਣਾ ਤਾਂ ਨਹੀਂ, ਫਿਰ ਵੀ ਪੁੱਤ ਕਹਿੰਦੇ ਹੁੰਦੇ ਨੇ, ਸੱਚੀ ਹੀ ਕਿਹਾ ਕਿਸੇ ਨੇ ਵੀ ਫਰਕ ਤਾਂ ਮਾਮਾ ਧੀਆਂ ਦਾ ਵੀ ਪੈ ਜਾਂਦਾ। ਹਾਂ ਕਹਿੰਦੇ ਹੁੰਦੇ, ਸੱਚੀ ਕਿਹਾ ਨਾ ਕਿਸੇ ਨੇ ਵੀ ਆਇਆ ਪੁੱਤ ਵੀ ਚੱਲ ਕੋਈ ਨਾ, ਦੇਖ ਮੈਂ ਮਿਲਦੀ ਜੁਲਦੀ ਰਹੂੰ, ਚੱਲ ਇੰਨਾ ਹੀ ਤੇਰਾ ਬਹੁਤ ਭਾਈ ਸ਼ਾਬਾਸ਼ ਹੈ ਜਿਹੜਾ ਤਾਂ ਮੈਨੂੰ ਕਹਿਤਾ ਵੀ ਤੂੰ ਮੇਰੇ ਲਵੇ ਰਹਿ। ਨਹੀਂ ਪੁੱਤ ਬਾਲਾ ਨਹੀਂ ਕਹੀ ਨਾ ਹੁੰਦਾ, ਠੀਕ ਹੈ ਮੈਂ ਤਾਂ ਰਹਿੰਦੀ ਨਹੀਂ ਹੈਗੀ, ਮੈਂ ਤਾਂ ਜਾਊਂਗੀ, ਮੈਂ ਚਾਹ ਦੀ ਘੁੱਟ ਪੀ ਲਾਂ ਪੁੱਤ, ਫਿਰ ਮੇਰੀ ਬੱਸ ਨਾ ਲੰਘ ਜੇ ਕਿਤੇ। ਅੱਜ ਜਾਊਂਗੇ? ਮੈਂ ਤਾਂ ਤੈਨੂੰ ਕਹਿ ਕੇ ਦੇਖਦੀ ਸੀ, ਮੈਂ ਦੇਖਾਂ ਮੇਰੀ ਧੀ ਕੀ ਕਹਿੰਦੀ ਹੈ, ਰਹੂੰਗੀ ਰਹੂੰਗੀ ਅੱਜ ਦਾ ਦਿਨ ਤਾਂ, ਮੈਂ ਕੱਲ ਨੂੰ ਜਾਊਂਗੀ। ਠੀਕ ਹੈ, ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਹੋਰ ਲੈ, ਨਾਲੇ ਮਨੂ ਆਈ ਹੋਈ ਸੀਗੀ, ਨਾਲੇ ਤੁਸੀਂ ਵਧੀਆ ਜੀ ਲੱਗਿਆ ਹੋਇਆ ਸੀ। ਚੱਲ ਕੋਈ ਨਾ ਪੁੱਤ, ਮੈਂ ਫੇਰ ਆ ਜਾਊਂ ਕਿਤੇ। ਕੀ ਬਣਾਈਏ ਸੱਚ ਅੱਜ ਆਪਾਂ? ਉਸ ਮਰਜ਼ੀ ਬਣਾ ਲਓ, ਫਿਰ ਵੀ ਕੁਛ ਜੀ ਵੀ ਕਰਦਾ ਹੋਣਾ, ਵਿਆਹ ਸਬਜ਼ੀ ਬਣਾਈਏ, ਕੀ ਖਾਣਾ? ਮਾਂ ਨਹੀਂ ਕਦੇ ਵਾਸਤੇ ਆਪਦੀ ਧੀ ਦੇ ਘਰੇ ਆ ਕੇ ਕਹਿੰਦੀ ਮੈਨੂੰ ਆਹ ਚਾਹੀਦਾ, ਬੇਸ਼ੱਕ ਚਟਣੀ ਨਾਲ ਰੋਟੀ ਖਵਾ ਦੇ ਪੁੱਤ। ਹੁਣ ਜ਼ਮਾਨਾ ਤਾਂ ਬਹੁਤ ਬਦਲ ਗਿਆ, ਆਪਾਂ ਕਿਹੜਾ ਬਣਾਉਣੀ ਆ, ਆਪਣੇ ਹੈਗੇ ਬਣਾਉਣ ਵਾਲੇ। ਚਲ ਕੁਛ ਮਰਜ਼ੀ ਬਣਾ ਲਓ, ਚਲਿਆ ਕਰੋ, ਅੱਜ ਮਟਰ ਪਨੀਰ ਬਣਾ ਲਓ, ਬਣਾ ਲਾਂਗੇ। ਠੀਕ ਹੈ, ਹਾਂ ਹੋਰ ਫਿਰ ਤੂੰ ਮੈਨੂੰ ਪੁੱਛਦੀ ਆ ਵੀ ਕਾਹਦੀ ਬਣਾਈਏ? ਉਹ ਤਾਂ ਆਮ ਗੱਲ ਆ, ਮੈਨੂੰ ਤਾਂ ਐਂ ਸੀਗਾ ਵੀ ਕੋਈ ਵੱਡੀ ਸਾਰੀ ਡਿਮਾਂਡ ਰੱਖੋਗੇ ਵੀ ਜਿਵੇਂ
ਜਿਹੜੀ ਚੀਜ਼ ਮਿਲਦੀ ਨਹੀਂ ਉਹ ਸਾਗ ਲੈ ਜਿਵੇਂ ਕਿ ਪਲਾ ਸਾਗ ਸਾਗ ਹਜੇ ਉਹ ਨਹੀਂ ਆਇਆ ਹੈਗਾ ਘੱਟ ਹੈ ਉਹਨਾਂ ਦਾ ਹੈਗਾ ਹਾਂ ਘੱਟ ਹੈ ਤੋੜੀ ਜਿਹਦਾ ਅਸਾਂ ਬਣਾ ਲਿਆ ਦੋ ਕੁ ਵਾਰੀ ਸਰੋਂ ਦਾ ਅੱਛਾ ਬਣਾਇਆ ਹਾਂ ਠੀਕ ਹੈ ਠੀਕ ਆ ਥੋੜਾ ਪਰ ਇੰਨਾ ਵਧੀਆ ਨਹੀਂ ਹਜੇ ਬਣਦਾ ਹਜੇ ਬਣਦਾ ਨਹੀਂ ਹਾਂ ਉਹ ਟੇਸਟ ਨਹੀਂ ਆਉਂਦਾ ਹੈਗਾ ਜਦੋਂ ਆ ਗੰਦਲਾਂ ਜਿਹੇ ਹੋ ਗਏ ਨੇ ਵਧੀਆ ਮੋਟੇ ਮੋਟੇ ਗੰਦਲਾਂ ਵਧੀਆ ਬਣਾ ਕਰੂੰ ਫਿਰ ਵਧੀਆ ਬਣਾ ਕਰੂੰ ਗੰਦਲਾਂ ਦੇ ਵਿੱਚ ਰਸ਼ ਪੈ ਜਾਂਦਾ ਹਾਂ ਟੇਸਟ ਬਣ ਜਾਂਦਾ ਗੰਦਲਾਂ ਦੇ ਵਿੱਚ ਅੱਛਾ ਕੱਚੇ ਪੱਤੇ ਨੇ ਭਾਈ ਪੱਤੇ ਨੇ ਅਸਾਂ ਹਾਂ ਬਣਾਈ ਜਾਓ ਹਾਂ ਹਾਂ ਹੋਰ ਪੀ ਲੈ ਪੁੱਤ ਚਾਹ ਦੀ ਘੁੱਟ ਪੀ ਲੈ ਠੰਡੀ ਨਾ ਹੋ ਜੇ ਹੋਰ ਐਸਾ ਗਰਮ ਪਈ ਆ ਹਾਏ ਗੁਰੂ ਤਾਂ ਬਨਾਨਖਾ ਅਏ ਛੱਡਿਆ ਨਹੀਂ ਤਾਂ ਖੜਾ ਪੰਜੀਰੀ ਜੀ ਦਾ ਹੁਣ ਤਾਂ ਛੱਡ ਦੇ ਜਿੰਨਾ ਮਰਜ਼ੀ ਖਾ ਲਾ ਪੰਜੀਰੀ ਖਾ ਲਾ ਪੰਜੀਰੇ ਖਾ ਲਾ ਲੌਂਗ ਪਾ ਲਾ ਲੈਚੀਆਂ ਪਾ ਲਾ ਦਾਖਾਂ ਪਾ ਲਾ ਖੀਰ ਖਾ ਲਾ ਮੇਵਾ ਖਾ ਲਾ ਜੋ ਖਾਣਾ ਹੈ ਖਾ ਲਾ ਤੂੰ ਤਾਂ ਇਹ ਜੀ ਦੀ ਇਹ ਜੀ ਰਹਿਣਾ ਰੀਤ ਘੁਰੇ ਜਿੰਨਾ ਮਰਜ਼ੀ ਖਾਈ ਚੱਲ ਦਾਖਾਂ ਪਾ ਲਾ ਭਵੇਂ ਲੈਚੀਆਂ ਖਾ ਲਾ ਤੂੰ ਨਹੀਂ ਮੋਟੀ ਹੋਣਾ ਵੇ ਕੋਈ ਹੋਰ ਦਵਾਈ ਲਿਆ ਦੋ ਜਿਹਦੇ ਨਾਲ ਮੋਟੀ ਹੋ ਜਾ ਮੈਂ ਇੱਕ ਭੁੱਖ ਜਿਹੀਆਂ ਗੋਲੀਆਂ ਹੈ ਤਾਂ ਉਹ ਦੱਸ ਦੇ 15-12 ਰੁਪਏ ਦਾ ਪੱਤਾ ਹੁੰਦਾ ਜੇ ਉਹ ਖਾ ਲੈ ਨਾ 12 ਦਾ ਪੱਤਾ ਇਹਦੇ ਵਿੱਚ ਨਾ 10,000 ਦਾ ਸਮਾਨ ਪਾਤਾ ਹੋਣਾ ਇਕੱਲੇ ਕਾਜੂ ਦਾ ਪੰਜੀਰੀ ਇਹ ਨਹੀਂ ਮੋਟਾ ਕਰਦੇ ਉਹ 10 ਪੱਤੇ ਖਾ ਕੇ ਦੇਖ ਲੈ ਚਾਹ ਪੀਣੀ ਤੁਸੀਂ ਨਾ ਨਾ ਚਾਹ ਦਾ ਬਸ ਲਿਆ ਦਨੀ ਆ ਨਾ ਨਾ ਚਾਹ ਤੇ ਕੀ ਲੋੜ ਆ ਵੀ ਲੈ ਫਿਰ ਨਾ ਨਾ ਪੀ ਲੈ ਤੂੰ ਚੌੜ ਕਰੀ ਹੋਈ ਪੀ ਕੇ ਠੰਡਾ ਹੀ ਪੀ ਕੇ ਅੰਦਰ ਬਾਹਰ ਗਏ ਜੀ ਅੱਛਾ ਫੇਰ ਜਿਹਨੇ ਠੰਡਾ ਪੀ ਲਿਆ ਉਹਨੂੰ ਕੀ ਲੋੜ ਆ ਬਈ ਚਾਹਾਂ ਦੀ ਨਾ ਆ ਵੀ ਤੇਰੀ ਸਹੀ ਗੱਲ ਆ ਹੋਰ ਹੁਣ ਚਾਹ ਨਾਲ ਤਾਂ ਅਗਲਾ ਅੰਦਰ ਹੀ ਫੁੱਕੂਗਾ ਆਪਣਾ ਹਨਾ ਉਹ ਮੈਂ ਪਰਸੋਂ ਤੁਸੀਂ ਨੇ ਚਾਹ ਡੱਬਾਵਾ ਪੀਤੀ ਜੀ ਵਰਤ ਰੱਖੇ ਕਰਕੇ ਹਜੇ ਅੱਜ ਫੇਰ ਲੋੜ ਪੈਗੀ ਨਾਲੇ ਕਹਿੰਦੇ ਕਈ ਦਿਨ ਲੰਘ ਜਾਂਦੇ ਹੁੰਦੇ ਆ ਅੱਛਾ ਜੇ ਵਰਤ ਵਾਲੇ ਦਿਨ ਪੀ ਲੇ ਬੰਦਾ ਹੈ ਹੋਰ ਖਾਸ ਨਹੀਂ ਪੀਂਦੇ ਹੁੰਦੇ ਤੁਸੀਂ ਐਂ ਕਿ ਹੁਣ ਕੋਈ ਮੈਂ ਉਹ ਆ ਵੀ ਮਸ਼ੀਨ ਆ ਵੀ ਅੰਦਰ ਮੈਂ ਐਡ ਕਰਕੇ ਰੱਖ ਲਈ ਆਪਣੇ ਮੈਂ ਕੁਛ ਨਹੀਂ ਖਾਧਾ ਹੈਗਾ ਬਸ ਇੱਕ ਸੇਬ ਖਾਧਾ ਤੇ ਪਾਣੀ ਦੀ ਗੜਵੀ ਪੀਤੀ ਫੁੱਲ ਰੱਜ ਕੇ ਇੱਕ ਤੇਰੇ ਵਾਸਤੇ ਖੁਸ਼ੀ ਦੀ ਗੱਲ ਹੈ ਹਾਂ ਦੱਸੋ ਦੱਸਾਂ ਖੁਸ਼ੀ ਹੈ ਤੇਰੀ ਡਿਊਟੀ ਇੱਥੇ ਕਰਾ ਇਹ ਖੁਸ਼ੀ ਦੀ ਗੱਲ ਆ ਲੈ ਹੋ ਕੀ ਦੁਖੀ ਦੀ ਗੱਲ ਮੈਂ ਕਿਹਾ ਸਾਲਾਂ ਮਾਰੂਗੀ ਖੁਸ਼ੀ ਵੀ ਆ ਔਖ ਵੀ ਆ ਔਖ ਕਾਹਦੀ ਆ ਪਹਿਲਾਂ ਤਾਂ ਮੈਨੂੰ ਛੱਡ ਆਉਂਦੇ ਸੀਗੇ ਤੁਸੀਂ ਹੁਣ ਤੁਸੀਂ ਛੱਡ ਕੇ ਨਹੀਂ ਆਇਆ ਕਰਨਾ ਨਾ ਲੈ ਕੇ ਆਇਆ ਕਰਨਾ ਵੀ ਨੇੜੇ ਤਾਂ ਹੈਗੀਆਂ ਭੱਜ ਆ ਫਿਰ ਦੂਜੀ ਗੱਲ ਜੇ ਮਾੜਾ ਜਿਹਾ ਪੈੱਨ ਵੀ ਨਾ ਲੱਭਿਆ ਉਹਦੀ ਚਲੋ ਠਾਣੇ 'ਚ ਰੀਤ ਮੇਰਾ ਪੈੱਨ ਕਿੱਥੇ ਆ ਚਲੋ ਨਾ ਆਇਆ ਕਰਾਂਗੇ ਵੀ ਪੈੱਨ ਲੈਣ ਨਾ ਪੁੱਛਣਾ ਆਇਆ ਕਰਾਂਗੇ ਛੱਡ ਵੀ ਆਇਆ ਕਰੂੰਗਾ ਛੱਡਿਆ ਕਰੂੰਗੇ ਹਾਂ ਬਸ ਫਿਰ ਠੀਕ ਆ ਹੋਰ ਮੈਂ ਕਹਾਂ ਨਾ ਛੱਡ ਕਿਉਂ ਫਿਰ ਹੋ ਕੌਣ ਛੱਡ ਕੇ ਆਊਗਾ ਚਤਰਾ ਜੇ ਮੈਂ ਨਾ ਛੱਡ ਕੇ ਆਊਂ ਹੋ ਕੌਣ ਛੱਡ ਕੇ ਆਊ ਅਕਲੀ ਵਾਲਾ ਚਤਰਾ ਕਿਉਂ ਚਾਤਰਾ ਕਿਉਂ ਛੱਡ ਕੇ ਆਊਗਾ ਮੈਂ ਤਾਂ ਚਾਤਰੇ ਮਗਰ ਕਿਉਂ ਬੈਠਾ ਮੈਂ ਦੱਸ ਉਹ ਕਹਾਵਤ ਹੈ ਆਏ ਜੇ ਰੱਬਾ ਵੇ ਲੈ ਲੈ ਇਹਨੇ ਤਾਂ ਵੇ ਤਾਂ ਕਹਾਵਤ ਹੈ ਉਹ ਮਾਂ ਕਹਦੇ ਜਿਹੜਾ ਗਲੀ 'ਚ ਰਹਿੰਦਾ ਟੁੱਟੀ ਲੱਤ ਵਾਲਾ ਚਾਤਰਾ ਉਹਨੂੰ ਕਹਿੰਦੇ ਹਾਏ ਵੇ ਰੱਬਾ ਜਿਹੜੀ ਕਹਾਵਤ ਹੁੰਦੀ ਹੈ ਕਹਾਵਤ ਨੂੰ ਕਹਾਵਤ ਬਣਾ ਕੇ ਰੱਖੋ ਗਾਹਾਂ ਨਹੀਂ ਹੁੰਦਾ ਚੰਗਾ ਜੀ ਬਣਾ ਲਈ ਹੋਰ ਜੁਅਲ ਕਰੈਕਟਰ ਆਨ ਦਾ ਪਲੇਨ ਜ ਆਨ ਦਾ ਡਿਸਪੈਂਸਰੀ ਆਨ ਹਾਰਡ ਆਨ ਦਾ ਨੇਮ ਸਿੱਧੀ ਜੀ ਗੱਲ ਹੈ ਪੰਜਾਬੀ 'ਚ ਹੁਣ ਤੁਸੀਂ ਕਿੰਨਾ ਦੇ ਜਾ ਕੇ ਆਏ ਨਾ ਤਰੋ ਕੇ ਉਹਨੇ ਠੰਡਾ ਪਿਆ ਤਾਂ ਹਾਂ ਉਹਨੇ ਹਾਂ ਕਿਹੜਾ ਕੋਕਾ ਕੋਲਾ ਆ ਕੋਕਾ ਕੋਲਾ ਨਾ ਕਿਤੇ ਪਿਆ ਹੋਣਾ ਝੂਠਾ ਮਿੱਠਾ ਬੋਟਾਂ ਵਾਲਾ ਪਿਆ ਹੋਣਾ ਉਹਦੇ ਕੋਲ ਪਤਾ ਨਹੀਂ ਕਿਸੇ ਨੂੰ ਪਾਣੀ ਦੀ ਘੁੱਟ ਨਹੀਂ ਪਿਉਂਦੀ ਪਤਾ ਨਹੀਂ ਕਿਹੜਾ ਪਿਆ ਆ ਵੀ ਪਿਆ ਤਾਂ ਹੈ ਨਹੀਂ ਪਤਾ ਅਗਲੀ ਨੇ ਕੁਰਲੀਆਂ ਕਰੀਆਂ ਹੋਣ ਵਿੱਚ ਉੱਠੀਆਂ ਗੱਲਾਂ ਤੇਰੇ ਕੋਲੇ ਸਾਰਾ ਦਿਨ ਕੋਈ ਸਿੱਧੀ ਗੱਲ ਤਾਂ ਕਰ ਲਿਆ ਕਰਾ ਹੋਰ ਫਿਰ ਤੈਨੂੰ ਪਤਾ ਨਹੀਂ ਉਹਦੇ ਘਰ ਤਾਂ ਕੋਈ ਉਹਨਾਂ ਦੀ ਬੋਤਲ ਨਹੀਂ ਲੈਣ ਜਾਂਦਾ ਪਾਣੀ ਵਾਲੀ ਉਹ ਤਾਂ ਘਰੇ ਜਾਪਣ ਮੂੰਹ ਲਾ ਕੇ ਪਾਣੀ ਪੀਂਦੀ ਆ ਉਹ ਉਹ ਤਾਂ ਕਹੀ ਜਾਂਦੀ ਸੀ ਆ ਠੰਡਾ ਪਾ ਦਿਓ ਕਿ ਜਿਹੜੀ ਦੂਜੀ ਅੰਦਰ ਪਈਆਂ ਤਿੰਨ ਬੋਤਲਾਂ ਉਹ ਆ ਤੇ ਦੋ ਤਿੰਨ ਬਾਹਰ ਪਈਆਂ ਗਈਆਂ ਉਹ ਨਾ ਤੁਸੀਂ ਉਹ ਕਰਿਓ ਤੇ ਜਿਹੜੀਆਂ ਅੰਦਰ ਪਈਆਂ ਫ੍ਰਿਜ 'ਚ ਉਹ ਪਾ ਦਿਓ ਖੁੱਲੀਆਂ ਪਈਆਂ ਜਿਹੜੀਆਂ ਇਹ ਬੋਟਾਂ ਵਾਲੇ ਆ ਬਈ ਠੰਡੇ ਪਤਾ ਨਹੀਂ ਬਥੇਰੇ ਵੰਡੇ ਲੋਕਾਂ ਨੇ ਥੋੜੇ ਵੰਡੇ ਨੇ ਕਿਤੇ ਆਪਣੇ ਪਿੰਡਾਂ ਵਾਲੇ ਤਾਂ ਜਮੀ ਨਹੀਂ ਹਟੇ ਚੱਲ ਕੋਈ ਵੰਡ ਲੈਂਦੇ ਜਿਹਨੂੰ ਬਣਦੇ ਆ ਸਹੀ ਗੱਲ ਹੈ ਸੁਣਾ ਦੋ ਕੋਈ ਕਹਾਣੀ ਕਹਾਣੀ ਕਿਹੜੀ ਸੁਣਾਵਾਂ ਤੈਨੂੰ ਕਹਾਣੀ ਤੈਨੂੰ ਕਿਹੜੀ ਸੁਣਾਵਾਂ ਆ ਜਾ ਮੁੱਦੇ ਤੇ ਲੈ ਕਿਉਂ ਗੱਦੀ ਤੇ ਬੈਠੇ ਆ ਲੈ ਵੀ ਆ ਜਾ ਫਿਰ ਮੁੱਦੇ ਤੇ ਕਹਾਣੀ ਸੁਣਨੀ ਹੈ ਨਾ ਕਹਾਣੀ ਤੈਨੂੰ ਸੁਣਾ ਦਿੰਦਾ ਮੈਂ ਪਹਿਲਾਂ ਮੈਂ ਟਾਈਮ ਦੇਖ ਲੈਂਦੇ ਕੀ ਹੋ ਗਿਆ ਤੈਨੂੰ ਅੱਜ ਕੀ ਆ ਫਟਾ ਦੀ ਟੈਂਪਿਸ ਜੀ ਹਾਂ ਤੂੰ ਤਾਂ ਚੱਕ ਕਰਨੀਗਾ
ਚਲ ਕੋਈ ਗੱਲ ਨਹੀਂ ਮੈਂ ਤੈਨੂੰ ਬਾਅਦ ਚ ਸੁਣਾਉਂਗਾ ਨਹੀਂ ਤੇ ਤੂੰ ਆਹ ਕਰ ਲਾ ਇੱਕ ਨਾ ਜਾ ਕਹੀ ਵੀ ਨਹੀਂ ਰਹਿੰਦਾ ਮੇਰਾ ਯਾਦ ਆ ਕੇ ਮੈਂ ਕਿਸੇ ਬੰਦੇ ਨੂੰ ਮਿਲਣਾ ਸੀਗਾ ਆਥੇ ਨਾ ਤਿੰਨ ਚਾਰ ਰੋਟੀਆਂ ਦੀ ਖੰਡ ਪਾ ਕੇ ਦੇਸੀ ਕੋਈ ਚੂਰੀ ਕੁੱਟਦੀ ਮੈਂ ਚੂਰੀ ਖਾਉਂਗਾ ਸ਼ਾਮ ਨੂੰ ਠੀਕ ਹੈ ਖੰਡ ਪਾ ਕੇ ਹਾਂ ਵਧੀਆ ਉਹ ਦੰਦਾਂ ਥਲੇ ਖੰਡ ਆਈ ਜਾਊ ਗੁੜ ਵਾਲੀ ਕਹਦੇ ਸ਼ੱਕਰ ਵਾਲੀ ਕਹਦੇ ਜਿਹੜੀ ਕੁੱਟਣੀ ਕੁੱਟਦੀ ਕੁੱਟਦੀ ਠੀਕ ਹੈ ਮੈਂ ਗਿਆ ਤੇ ਆ ਮੈਨੂੰ ਜਾਇਆ ਤਾਂ ਉਧਰ ਕੰਮ ਆ ਸੱਚ ਮੈਂ ਭੁੱਲ ਗਿਆ ਸੀ ਨਾ ਰਿਸ਼ਤੇਦਾਰ ਆਇਆ ਰੌਲਾ ਜਿਹਾ ਪਿਆ ਪਿਆ ਉਹਨਾਂ ਤੇ ਟਾਈਮ ਨਾ ਆ ਜਿਓ ਟਾਈਮ ਨਹੀਂ ਆ ਜੂ ਬਸ पता लैन गई सी ना ही मेनू तेरा पता सी तू आई आ जाएगी जे फोन करया हुंदा चार साल छोटी है ठीक है मटैर बुढ़ी है कद कुछ दुखदा कद कुछ कद लत्त कद सिर कद उम्र जी मड़ जी उम्र जी पंजा तो उत्ते होने बिमारियां चिंबड़दियां ने सच्ची गल है होर दस चंगी गल है चल फिर तेन पता ही धी दे घरों घंटा दो घंटे तक रेके मुड़िया भी नहीं जाता नहीं मुड़िया जाता तो तुरद घरों होर केड़ा रोज निकला जाता घर चो राम राम करो आए हो तो दो दिन लाओ चार दिन लाओ थोड़ा घर है थोड़ी धी का घर ना तो मैंने रीत ने कहा कहीं तेन मैं जान नहीं दी तू रही रह फिर तेन पता पैण तू सियानी है घर भी नहीं सुना छी घर भी उधर जाता बंद बिना हां ये तो है ही सियाने हो तुसी हुण घरे जांदा भी नहीं लाया जांदा ਆਪਾਂ ਸਮਝਦੇ ਆ ਹਾਂਜੀ ਹਾਂਜੀ ਵੀ ਜੰਦਰ ਆਉਣ ਤਾਂ ਜਖਣ ਦਾ ਵੀ ਮਾੜਾ ਘਰੇ ਨਾ ਨਾ ਨਾਲੇ ਮੂਰੇ ਘਰ ਦੀ ਦੇਖੋ ਮੂਰੇ ਤਿਹਾਰ ਵਿਹਾਰ ਆਈ ਜਾਂਦੇ ਨੇ ਹਾਂ ਆ ਮਹੀਨਾ ਤਾਂ ਤਿਹਾਰਾਂ ਦਾ ਸਾਰਾ ਤਿਹਾਰਾਂ ਦਾ ਹਾਂ ਦੀਵਾਲੀ ਤੇ ਹੋਰ ਤੂੰ ਠੀਕ ਰਹਿਣੀ ਆ ਬਸ ਵਧੀਆ ਤੁਹਾਡੇ ਸਾਹਮਣੇ ਆ ਚਲ ਹੋ ਵਧੀਆ ਵਧੀਆ ਆ ਗੋਡੇ ਗੁੱਡੇ ਜੇ ਠੀਕ ਨੇ ਬਸ ਇਹ ਤਾਂ ਗੋਲੀ ਲੱਗੀ ਹੋਈ ਐ ਗੋਲੀ ਰੋਜ਼ ਇੱਕ ਖਾਣੀ ਖਾਣੀ ਐ ਜਿੱਦੇ ਨਾ ਖਾਵਾਂ ਉਹਦੇ ਦਰਦ ਹੋਣ ਲੱਗ ਗਿਆ ਲੈ ਦਾ ਸਾਹ ਵੀ ਬਸ ਗੋਡਿਆਂ ਦਾ ਤਾਂ ਨਾ ਦੁੱਖ ਸਭ ਨੂੰ ਹੀ ਐ ਕੋਈ ਨਿਆਣਾ ਕੋਈ ਸਿਆਣਾ ਹਾਂਜੀ ਦੁੱਖ ਇਹ ਗੋਡਿਆਂ ਦਾ ਲਾ ਲੈ ਢੁੰਮੀਆਂ ਦਾ ਲਾ ਲੈ ਬੱਚੇ ਬੱਚੇ ਨੂੰ ਹੁਣ ਤਾਂ ਖਾਦ ਖਰਾਕਾਂ ਹੀ ਹੈ ਜਾਂ ਪਤਾ ਨਹੀਂ ਤਾਂ ਖਾਦ ਖਰਾਕਾਂ ਹੋ ਗਈਆਂ ਜੀ ਪਤਾ ਹੀ ਨਹੀਂ ਰੱਬ ਜਾਣੇ ਕੀ ਹੋ ਗਿਆ ਹਰ ਇੱਕ ਦੇ ਗੋਡੇ ਦੁਖਦੇ ਭੈਣ ਜੀ ਹੋਰ ਇੱਕ ਦੇ ਤਾਂ ਹੀ ਤਾਂ ਕਹਿੰਦੇ ਆ ਵੀ ਕੁਛ ਨਹੀਂ ਇੱਕ ਅੱਜ ਕੱਲ ਦੇ ਜਵਾਕ ਵੀ ਕਹਿੰਦੇ ਸਾਡੀ ਢੂਹੀ ਦੁਖਦੀ ਹੈ ਸਾਡੇ ਗੋਡੇ ਦੁਖਦੇ ਆ ਚਲ ਆਪਾਂ ਤਾਂ ਕਹਿ ਦਾਂਗੇ ਉਮਰ ਕਹਿੰਦੇ ਨੇ ਉਮਰ ਹੈ ਆਪਾਂ ਤਾਂ ਐਂ ਕਹਿ ਦਾਂਗੇ ਵੀ ਉਮਰ ਹੈ ਬੱਚਿਆਂ ਨੇ ਕੀ ਕਰ ਲਿਆ ਹਜੇ ਹਾਂ ਉਹਨਾਂ ਦਾ ਸੋਚੇ ਹੁਣ ਖਾਦਾ ਪੀਤਾ ਵੀ ਨਹੀਂ ਜਾਂਦਾ ਅੱਜ ਕੱਲ ਦੇ ਜਵਾਕ ਖਾ ਵੀ ਨਹੀਂ ਸਕਦੇ ਹਾਂ ਪੰਜੀਰੀ ਦੁੱਧ ਚ ਕਹਿਣਗੇ ਸਾਨੂੰ ਸਮੈਲ ਆਉਂਦੀ ਹੈ ਦੁੱਧ ਜੋ ਸਮੈਲ ਆਉਂਦੇ ਪੰਜੀਰੀ ਰਲਾ ਦੋ ਕਹਿਣਗੇ ਇਹ ਨਹੀਂ ਅਸੀਂ ਖਾਣੀ ਇਹ ਅਸੀਂ ਖਾਣੀ ਨਹੀਂ ਜਿਹੜੇ ਚੀਜ਼ਾਂ ਖਾਣੇ ਉਹ ਤਾਂ ਖਾਂਦੇ ਨਹੀਂ ਖਾਂਦੇ ਆ ਕੁਲਚੇ ਕਲਚੇ ਜਿੰਨੇ ਮਰਜ਼ੀ ਖਵਾ ਲੈ ਕੁਲਚੇ ਬਰਗਰ ਪਾਣੀ ਪੂਰੀ ਇਹ ਬਥੇਰਾ ਸਾਰਾ ਦਿਨ ਖਾ ਲੋ ਖਾਈ ਜਾਓ ਆਈਆਂ ਚੀਜ਼ਾਂ ਭੈਣੇ ਆਪਾਂ ਤਾਂ ਕਦੇ ਖਾ ਕੇ ਨਹੀਂ ਦੇਖੀਆਂ ਹਾਂ ਆਪਾਂ ਤਾਂ ਨਾ ਹੀ ਕੋਈ ਖਾਣ ਦਾ ਹੋ ਐਡਾ ਆਪਣੇ ਵੇਲੇ ਕਿਹੜੀਆਂ ਆਈਆਂ ਚੀਜ਼ਾਂ ਚੱਲੀਆਂ ਨਹੀਂ ਕੋਈ ਐਹੇ ਖਵਾਉਂਦਾ ਸੀ ਮਾਂ ਪਿਓ ਨਾ ਹੀ ਖਾਂਦੇ ਸੀਗੇ ਆ ਜਾਂਦੇ ਕਹਿੰਦੇ ਕੋਈ ਲੋਹੜੀ ਦੀਵਾਲੀ ਉੱਤੇ ਤਾਂ ਤਿਆਰ ਹੁੰਦਾ ਤੇ ਮੇਰਾ ਬਾਪੂ ਬੜਾ ਹੀ ਚਾਹ ਚੜਦਾ ਚਾਹ ਚੜ ਜਾਂਦਾ ਤੇ ਮੇਰਾ ਬਾਪੂ ਜਾਂਦਾ ਮੰਡੀ ਹਾਂ ਕੀ ਲੈ ਕੇ ਆਉਂਦਾ ਉਹ ਖੰਡ ਦੇ ਖੇਡਣੇ ਖੰਡ ਦੇ ਖੇਡਣੇ ਮੇਰਾ ਬਾਪੂ ਤਾਂ ਪਤਾ ਕੀ ਕਹੇ ਜੀ ਲਿਆਉਂਦਾ ਐਡਾ ਸੂਮ ਸੀ ਟੁੱਟੀਆਂ ਜਲੇਬੀਆਂ ਟੁੱਟੇ ਹੋਏ ਲੱਡੂ ਲੈ ਦੇਖ ਲੈ ਤੇ ਵੀ ਆ ਕਹੇ ਜੀ ਕਹਿੰਦੇ ਵੀ ਐਹੇ ਜੀ ਲਿਆਏ ਮਠਾਈ ਕਹਿੰਦਾ ਕੰਜਰੋ ਤੋੜ ਕੇ ਹੀ ਖਾਓਗੇ ਸੱਚੀ ਗੱਲ ਆ ਫਿਰ ਜਵਾਬ ਨਾ ਉੜਦਾ ਉਹਦੇ 2 ਰੁਪਈਆਂ ਦਾ ਫਾਇਦਾ ਹੋ ਜਾਂਦਾ ਤੇ ਉਹਨੂੰ ਸਸਤਾ ਮਿਲ ਜਾਂਦਾ ਉਹ ਗੱਲ ਆ ਸੀ ਮੇਰੇ ਸੂਮ ਵੀ ਬਾਲਾ ਸੀ ਮੇਰਾ ਬਾਪੂ ਦਾ ਬਾਈ ਨਹੀਂ ਕੰਜੂਸੀ ਵੀ ਨਹੀਂ ਚਾਹੀਦੀ ਲੈ ਫਿਰ ਉਹ ਕੀ ਨਾਲ ਲੈ ਗਏ ਆਪਾਂ ਭੈਣੇ ਕੀ ਨਾਲ ਲੈ ਜਾਾਂਗੇ ਕੀ ਲੈ ਜਾਾਂਗੇ ਹਾਂ ਤੇ ਮੇਰਾ ਬਾਪੂ ਤਾਂ ਦੇਖ ਲਓ ਲਿਆਉਂਦਾ ਕਿ ਉਹ ਮਿਰਚਾਂ ਜੀਆਂ ਪੜਾਕੇ ਜੇ ਲਿਆ ਲੈ ਦੇ ਦਿੰਦਾ ਇੱਕ ਇੱਕ ਡੱਬੀ ਸਾਨੂੰ ਚਾਰ ਭੈਣਾਂ ਤੀਆਂ ਫੁੱਲ ਝੜੀਆਂ ਦੀ ਲੈ ਕੇ ਦੇ ਦਿੰਦਾ ਬਸ ਆਹੀ ਕੁਝ ਹੁੰਦਾ ਉਹੀ ਸਾਨੂੰ ਬੱਲੇ ਬੱਲੇ ਹੋ ਜਾਂਦੀ ਵੀ ਅਸੀਂ ਫੁੱਲ ਝੜੀਆਂ ਚਲਾਵਾਂਗੇ ਫੁੱਲ ਝੜੀਆਂ ਚਲਾਵਾਂਗੇ ਹੋਰ ਆ ਹੁਣ ਦੇ ਜਵਾਕ ਫੁੱਲ ਝੜੀਆਂ ਨੂੰ ਨਹੀਂ ਪਤੀਜਦੇ ਉਹ ਮਿਰਚ ਪੜਾਕਿਆਂ ਨੂੰ ਨਹੀਂ ਪਤੀਜਦੇ ਨਾ ਉਹ ਤਾਂ ਕਹਿੰਦੇ ਵੱਡੇ ਵੱਡੇ ਬੰਬ ਚਾਹੀਦੇ ਨੇ ਜਿਹੜਾ ਸਾਰੇ ਪਿੰਡ ਦੇ ਵਿੱਚ ਆਵਾਜ਼ ਸੁਣੇ ਕੰਨ ਪਾੜ ਦਿੰਦੇ ਇਹ ਬੰਬ ਆਉਂਦੇ ਹੁਣ ਤਾਂ ਉਹ ਤਾਂ ਕਹਿੰਦੇ ਆ ਸੂਤ ਜਿਹੇ ਦੇ ਹੁੰਦੇ ਆ ਜਿਹੜੇ ਉਹ
ਇੰਨੇ ਚਲਾਉਣੇ ਨਹੀਂ ਚਾਹੀਦੇ ਗੋਲਾ ਬੰਬ ਨੁਕਸਾਨ ਦਾ ਘਰ ਹੈ ਲਾਹੌਰ ਹੁਣ ਐਡੇ ਐਡੇ ਬੰਬ ਪੜਾਕੇ ਚਲਾਉਂਦੇ ਨੇ ਜਵਾਕ ਨੁਕਸਾਨ ਹੁੰਦਾ ਕੰਨ ਬੋਲੇ ਹੋ ਜਾਂਦੇ ਆ ਹਾਂ ਕੰਨ ਕੀ ਭੈਣੇ ਉੱਤੇ ਪੈ ਜੇ ਇਹਦਾ ਪੜਾਕਾ ਬਸ ਫਿਰ ਬਸ ਹੀ ਹੋ ਜੂ ਇਹ ਜੇ ਮੂਰਖ ਲੋਕ ਨੇ ਜਿਹੜੇ ਐਡੇ ਐਡੇ ਬੰਬ ਪੜਾਕੇ ਨਿੱਕ ਨਿੱਕ ਜਵਾਕ ਨੂੰ ਵੀ ਬੰਬ ਲਿਆ ਕੇ ਦੇ ਦਿੰਦੇ ਨੇ ਵੀ ਤੁਸੀਂ ਛੋਟੇ ਛੋਟੇ ਜਿਹੇ ਮੇਰੇ ਉੱਤੇ ਪੜਾਕੇ ਜੇ ਲਿਆ ਦਿਓ ਚੱਲ ਜਵਾਕ ਦੀ ਆਸ ਪੂਰੀ ਹੋ ਜਾਂਦੀ ਹੈ अपने वर्गे दे तेरे दी लै तेरे दी पैसा इथे भी ला दो लई जाओ सिटी जाओ पैसे ते लक्ष्मी तो उन्हां दे घरे हुंदी उन्हां दे घरे हुंदी है लक्ष्मी बाणी रख सकदे ने अपने वर्गे लोकां कोल लक्ष्मी भी नहीं रहिंदी नहीं समझदी नहीं हां समझदी नहीं लक्ष्मी अपना बोई नहीं करदी नहीं करदी सही गल है ਬਾਣੀਆਂ ਦੇ ਤਾਂ ਗੱਲਾਂ ਚ ਵੜ-ਵੜ ਵੈਂਦੀ ਆ ਲੱਛਮੀ ਹਾਂ ਹੋਰ ਮੱਲੋ ਮੱਲੀ ਤੇ ਉਹਦੇ ਤਾਂ ਉਹ ਖੋਲ ਦਿੰਦੇ ਨੇ ਆਹੀ ਤਿਜੋਰੀਆਂ ਲੱਛਮੀ ਆਊਗੀ ਲੱਛਮੀ ਆਊਗੀ ਤੇ ਆਪਾਂ ਕਹਦੇ ਨੇ ਪਖੰਡ ਨੇ ਇਹ ਤਾਂ ਪਖੰਡ ਨੇ ਹਾਂ ਨਹੀਂ ਗੱਲ ਤਾਂ ਭੈਣੇ ਸੱਚੀ ਵੀ ਆਏ ਸੱਚੀ ਹੈ ਪਖੰਡ ਤਾਂ ਕਾਨੂੰ ਨੇ ਲੱਛਮੀ ਵੀ ਉੱਥੇ ਆਉਂਦੀ ਹੈ ਜਿੱਥੇ ਘਰ ਦੇ ਵਿੱਚ ਪਿਆਰ ਹੋਵੇ ਥਵਾਕ ਹੋਵੇ ਕਾਦਰ ਵੀ ਹੋਵੇ ਲੱਛਮੀ ਦੀ ਉੱਥੇ ਆਉਂਦੀ ਹੈ ਚਲ ਆਪਾਂ ਤਾਂ ਗੱਲਾਂ ਹੀ ਮਾਰੀ ਜਾਂਦੇ ਵਧੀਆ ਚਾਹ ਬਣਾ ਕੇ ਲਿਆਵਾਂ ਚਲ ਉਹ ਬਾਹਰੇ ਚੱਲਦੇ ਚੰਗਾ ਮੈਂ ਵੀ ਚੱਲਦੀ ਆ ਚਲ ਆ ਬੇਟੀ ਫਿਰ ਮੈਂ ਵੀ ਹੋਰ मेनू कह दिन हो गई सी कई तेरा फोन बग गया जो फिर भैन ने कहता सियाणन जे लग गई फिर मैं गल्लां बातां करियां फिर ओनू दस्या मैं मैनू तां इन्ने दिन हो गए बैठी तेरे कोले चल आदी फिर हुण मैं ठीक आ ते तू भग जा ਚਲ ਵਧੀਆ ਰਿਸ਼ਤੇਦਾਰ ਚ ਰਿਸ਼ਤੇਦਾਰੀ ਕੰਮ ਆਉਂਦਾ ਜੇ ਆਪਾਂ ਨਾ ਜਾਵਾਂਗੇ ਫਿਰ ਹੋਰ ਕਿਹੜਾ ਜਾਊਗਾ ਉਹੀ ਤਾਂ ਗੱਲ ਹੈ ਨਾਲੇ ਮੇਲੇ ਤਾਂ ਫਿਰ ਜਿਉਂਦੇ ਨਹੀਂ ਹੁੰਦੇ ਪੁੱਤ ਮਰਿਆ ਤਾਂ ਕੋਈ ਜਾਉ ਨਾ ਉਹ ਆਹੀ ਰਿਸ਼ਤੇਦਾਰੀ ਹੁੰਦੀ ਆ ਜੇ ਬੰਦਾ ਕਹਿੰਦਾ ਦੁੱਖ ਦੇ ਸੁੱਖ ਦੇ ਨਹੀਂ ਕੰਮ ਆਉਂਦਾ ਤੇ ਫਿਰ ਇਦੋਂ ਬਾਅਦ ਕੀ ਅਗਲੇ ਨੇ ਕਰਾਉਣਾਗਾ ਹਾਂ ਨਹੀਂ ਫਿਰ ਤਾਂ ਜੇ ਜਾਓ ਚਾਹੇ ਜਾਂ ਨਾ ਜਾਓ ਫਿਰ ਤਾਂ ਕੋਈ ਫਾਇਦਾ ਨਹੀਂ ਦੁਨੀਆ ਆਂਦੇ ਮੱਥਾ ਟੇਕ ਟੇਕ ਜਾਈ ਜਾਂਦੀ ਆ ਫਿਰ ਤਾਂ ਸਹੀ ਗੱਲ ਆ ਆਹੀ ਤਾਂ ਵੱਡੀ ਗੱਲ ਤਾਂ ਮੇਨ ਆਹੀ ਹੁੰਦੀ ਆ ਬੰਦਾ ਕਹਿੰਦੇ ਰਿਸ਼ਤੇਦਾਰ ਵੀ ਉਹੀ ਮੰਨਿਆ ਜਾਂਦਾ ਜਿਹੜਾ ਮੌਕੇ ਤੇ ਕੰਮ ਆ ਜੀ ਹਾਂ ਤੇ ਨਾਲ ਚਾਰ ਭੈਣ ਭੰਗਾਂ ਹੋਰ ਵੀ ਜੰਗਲ ਲਾਦਾ ਗਾਹ ਅਗਲੇ ਦੇ ਵੀ ਰਿਸ਼ਤੇਦਾਰ ਹੁੰਦੇ ਆ ਕਹਿੰਦਾ ਹਾਂ ਭਾਈ ਇਹ ਤਾਂ ਫਲਾਣੇ ਟਾਈਮ ਸਾਡੇ ਨਾਲ ਖੜਿਆ ਸੀਗਾ ਖੜਿਆ ਸੀ ਹਾਂ ਤੇ ਨਹੀਂ ਚਾਰ ਭੈਣ ਭਾਈ ਹੋਰ ਵੀ ਕਹਿੰਦੇ ਆ ਅਗਲਾ ਕਹਿੰਦਾ ਕਦੇ ਦੇਖਿਆ ਤਾਂ ਹੀ ਨਹੀਂ ਕਿ ਪਹਿਲਾਂ ਆਇਆ ਪਹਿਲਾਂ ਤਾਂ ਕਦੇ ਆਈ ਨਹੀਂ ਅੱਜ ਬੈਠੀ ਆ ਮੂੰਹ ਚੱਕੀ ਇਹ ਚੀਜ਼ ਹੋ ਜਾਂਦੀ ਆ ਅਗਲਾ ਕਹਿੰਦਾ ਇਹ ਉਹਦੀ ਭੈਣ ਹੈ ਅੱਛਾ ਕੋਈ ਦੇਖੀ ਤਾਂ ਨਹੀਂ ਆਈ ਫਿਰ ਆਹ ਗੱਲ ਕਰਦੇ ਲੋਕ ਅਜੇ ਘਰ ਵਾਲਾ ਕਹੇ ਚਾਹੇ ਨਾ ਕਹੇ ਜਿਹੜੇ ਬਾਹਰਲੇ ਹੁੰਦੇ ਨਾ ਇਹ ਤਾਂ ਬਾਲੀ ਨਿਗਰ ਰੱਖਦੇ ਕਹਿੰਦੇ ਰੱਖਦੇ ਨੇ ਹੋਰ ਹੁਣ ਬੱਕਰੇ ਨਾਲੇ ਆਪਾਂ ਕੀ ਲੈਣਾ ਆਪਣਾ ਤਾਂ ਉਹ ਵੀ ਫਰਜ਼ ਬਣਦਾ ਵੀ ਹੱਕ ਤਾਂ ਬਣਦਾ ਹੀ ਹੁੰਦਾ ਜਾਣਾ ਚਾਹੀਦਾ ਦੁੱਖ ਦੇ ਸੁੱਖ ਦੇ ਕਿ ਨਹੀਂ ਹਾਂ ਉਹ ਚਾਹੇ ਜਮਾ ਨਾ ਜਾਓ ਸਹੀ ਗੱਲ ਹੈ ਸਹੀ ਗੱਲ ਹੈ ਜਦੋਂ ਇਹ ਜਿਹਾ ਕੰਮ ਹੋ ਜਾਏ ਉਹ ਤਾਂ ਜਾਣਾ ਚਾਹੀਦਾ ਹਾਂ ਨਾਲੇ ਉੱਥੇ ਕਿਹੜਾ ਖੜਦਾਗਾ ਕਹਿੰਦੇ ਹੁੰਦੇ ਕੋਈ ਖੜਦਾਗਾ ਉਹੀ ਤਾਂ ਗੱਲ ਹੈ ਤੇ ਕਿੱਥੇ ਹੈ ਰੀ ਦਿਮਾਗ ਕਿੱਥੇ ਬੈਠੀ ਅੰਦਰ ਹੀ ਬੈਠੀ ਹੈ ਅੰਦਰ ਹਾਂ ਚਲ ਜਾਇਆ ਉਹਦੇ ਕੋਲ ਕਦੋਂ ਕਾਈ ਸੀਗੀ ਹੁਣ ਹੋ ਗਏ 2 ਘੰਟੇ ਆਈ ਨੂੰ ਅੱਛਾ ਹਾਂ ਮੈਂ ਤਾਂ ਹੀ ਫੋਨ ਲਾਇਆ ਤੈਨੂੰ ਉਦੋਂ ਚਲ ਠੀਕ ਹੈ ਚਲ ਵਧੀਆ ਹੋ ਤੂੰ ਟਾਈਮ ਨਾਲ ਆ ਗਈ ਤੇ ਚਲ ਨਾਲੇ ਉਹਨੂੰ ਮਿਲ ਲੈ ਹਾਂ ਕੋਈ ਫਿਰ ਐਨ ਤਾਂ ਪਤਾ ਰੀਤ ਕਰਕੇ ਬਾਤਾਂ ਦਾ ਕਰਕੇ ਆ ਗਈ ਹਾਂ ਤੇ ਆ ਰਹੀ ਹੈ ਮੁਰੇ ਧਿਆਨ ਦਾ ਕਰਕੇ ਬਾਤਾਂ ਦਾ ਕਰਕੇ ਆਈ ਆ ਚਲ ਉਹਨੂੰ ਐਂ ਹੋ ਜਾਣ ਨਾਲ ਮਿਲ ਆਉਂਗੀ ਚੱਕਰੀ ਆ ਜੂ ਤੇ ਮਾਂ ਬਿੰਦ ਖਰਚੀ ਕਰਤੇ ਮੁਰੇ ਦਿਵਾਲੀ ਆ ਜੂ ਉਹ ਚਲ ਆਪਾਂ ਦਾ ਮੈਂ ਤੁਹਾਨੂੰ ਕਿਹਾ ਸੀ ਵੀ ਚਲ ਰਹਿਣ ਦੇ ਚੀਜ਼ਾਂ ਤੈਨੂੰ ਪਤਾ ਹੀ ਆ ਤੇ ਦੂਜਾ ਬੰਦਾ ਉਹਨਾਂ ਤਾਂ ਹੁੰਦੇ ਹੀ ਆ ਦੀ ਤੀਨ ਆਪਾਂ ਦੇ ਆ ਕਿ ਆਪਾਂ ਦਾ ਕਹੀਏ ਚਾਹੇ ਨਾ ਕਹੀਏ ਧੀ ਨੂੰ ਦੇਣ ਦਾ ਮਾਂ ਪਿਓ ਦਾ ਹੱਕ ਹੈ ਤੇ ਨਾ ਮਾਂ ਪਿਓ ਨੂੰ ਸਬਰ ਆਵੇ ਵੀ ਧੀ ਕੋਲ ਜਾਏ ਨੀਗਾ ਤਿਆਰ ਲੈ ਕੇ ਤੇ ਨਾ ਧੀ ਨੂੰ ਸਬਰ ਆਵੇ ਇੱਥੇ ਚਾਹੇ ਜਿੰਨੇ ਮਰਦੀ ਚੀਜ਼ ਲਿਆ ਤੂੰ ਸਹੀ ਗੱਲ ਆ ਤਾਂ ਤੇਰੀ ਵੀਕ ਨਹੀਂ ਹੁੰਦੀ ਧੀ ਤਾਂ ਜਿਹੜੀ ਚੀਜ਼ ਬਣਾਤੀ ਹੁੰਦੀ ਰੀਤ ਬਣਾਤੀ ਉਹ ਚੱਲੀ ਜਾਂਦੀ ਰੀਤ ਚੱਲੀ ਜਾਂਦੀ ਹਾਂ ਬਸ ਚਲ ਠੀਕ ਹੈ ਮੈਂ ਜਾ ਆਉਣੀ ਫਿਰ ਉਹਦੇ ਕੋਲੇ ਚਲ ਜਾ ਆ ਫਿਰ ਉਸ ਤੋਂ ਬਾਅਦ ਜਾ ਕੇ ਨਾ ਤੇ ਕੋਈ ਨਾ ਨੂ ਲੈ ਤੂੰ ਹਾਂ ਹੋਰ ਤੱਕੀ ਪਈ ਆ ਮੈਂ ਤਾਂ ਜਮਾ ਕਿਹਨੇ ਹਸਪਤਾਲ 'ਚ ਕੰਮ ਹੀ ਇਹ ਜਿਹਾ ਹੁੰਦਾ ਨਾਲੇ ਉੱਥੇ ਕਿਹੜਾ ਨਾਤਾ ਜਾਂਦਾ ਉੱਥੇ ਤਾਂ ਬੁਰਾ ਹਾਲ ਹੋ ਜਾਂਦਾ ਹੁਣ ਦਵਾਈਆਂ ਦਾ ਮੁਸਕ ਚੜੀ ਜਾਂਦਾ ਚਲ ਕੋਈ ਨਹੀਂ ਤੂੰ ਨਾ ਲਾ ਕੇ ਰੈਡੀ ਐਕਸ਼ਨ ਮੰਮੀ ਮੇਰਾ ਤਾਂ ਨਾ ਸ਼ਹਿਰ 'ਚ ਜਾ ਕੇ ਜੀ ਨਹੀਂ ਲੱਗਦਾ ਹੈਗਾ ਤੁਸੀਂ ਇਹਨਾਂ ਨੂੰ ਕਹੋ ਵੀ ਇੱਥੇ ਆਉਣਾਗਾ ਲੈ ਸ਼ਹਿਰ 'ਚ ਜੀ ਨਹੀਂ ਲੱਗਦਾ
ਜਿਹੜੀ ਕੋਠੀ ਆਪਾਂ ਨੂੰ ਮਿਲੀ ਹੈ ਨਾ, ਲੋਕ ਇਹਨਾਂ ਨੂੰ ਦੱਸਦੇ ਐ ਇਸ ਚੀਜ਼ਾਂ ਨੂੰ, ਤੇ ਤੂੰ ਕਹੀ ਜਾਨੀ ਆ ਵੀ ਮੇਰਾ ਦਿਲ ਨਹੀਂ ਲੱਗਦਾ ਬਾਹਰ ਘੁੰਮਿਆ ਕਰੋ, ਸ਼ਹਿਰ ਵੱਗ ਜਾਇਆ ਕਰੋ। ਲੋਕ ਹੀ ਦੱਸਦੇ ਹੋਣਗੇ, ਪਰ ਮੇਰਾ ਤਾਂ ਇੱਥੇ ਜੀ ਲੱਗਦਾ ਸੀਗਾ, ਉੱਥੇ ਪਤਾ ਕੋਈ ਆਉਂਦਾ ਨਹੀਂ ਹੈਗਾ, ਕੋਈ ਜਾਂਦਾ ਨਹੀਂ ਹੈਗਾ ਘਰੇ। ਇੱਥੇ ਤਾਂ ਬੇਬੇ ਸੀਗੇ, ਤੁਸੀਂ ਸੀਗੇ, ਡੈਡੀ ਸੀਗੇ, ਸਾਰਿਆਂ ਨਾਲ ਜੀ ਤਾਂ ਲੱਗਦਾ ਸੀ। ਉੱਥੇ ਇਕੱਲੀ ਬੈਠੀ ਰਹਿੰਦੀ ਹਾਂ ਮੈਂ, ਮੁੜ ਕੇ ਇਹ ਵੀ ਕੰਮ ਤੇ ਚੱਲ ਜਾਂਦੇ ਨੇ, ਮੈਂ ਇਕੱਲੀ ਰਹਿ ਜਾਂਦੀ ਹਾਂ ਘਰੇ। ਉਹ MLA ਦੀ ਕੋਠੀ ਆ, ਉੱਥੇ ਐ ਨਹੀਂ ਹੈਗਾ ਵੀ ਜਿਵੇਂ ਆਪਣੇ ਗਵਾਂਢੀ ਫਿਰਦੇ ਰਹਿੰਦੇ ਨੇ ਵੀ ਦਾਲ ਦੇ ਦੋ, ਨੂਣ ਦੇ ਦੋ, ਖੰਡ ਦੇ ਦੋ, ਐ ਨਹੀਂ ਆਉਂਦੇ ਉੱਥੇ ਲੋਕ। ਫਿਰ ਇੱਥੇ ਵੀ ਤਾਂ ਆਉਂਦੇ ਸੀ, ਇੱਥੇ ਵਧੀਆ ਸੀਗਾ। ਤੂੰ ਇੱਥੇ ਰਹਿਣਾ ਹੋਰ ਤੁਸੀਂ, ਅਸੀਂ ਉੱਥੇ ਚਲੇ ਜਾਂਦੇ ਹਾਂ। ਲੈ ਮੰਮੀ ਮੈਂ ਤਾਂ ਤੁਹਾਡੇ ਕਰਕੇ ਆਉਣਾ, ਤੁਸੀਂ ਕਹਿੰਦੇ ਉੱਥੇ ਭੱਗ ਜਾਂਦੇ ਹੋ। ਅਸੀਂ ਆ ਜਾਇਆ ਕਰਾਂਗੇ ਕਦੇ ਤੇਰੇ ਕੋਲ, ਕਦੇ ਤੂੰ ਇੱਥੇ ਆ ਜਾਇਆ ਕਰੀਂ ਪੁੱਤ। ਦੇਖ ਗੱਲ ਐਵੇਂ ਆ, ਮਸਾਂ ਆਪਾਂ ਨੂੰ ਐਡੀ ਸਹੂਲਤ ਮਿਲੀ ਆ, ਜੇ ਬੰਦੇ ਨੇ ਕਿਤੇ ਉਰਾਂ ਪਰਾਂ ਜਾਣਾ, ਦੇਖ ਸ਼ਹਿਰ 'ਚ ਨਾਲੇ ਏਅਰਪੋਰਟ ਸਭ ਕੁਛ ਨੇੜੇ ਲੱਗਦਾ। ਉਹ ਤਾਂ ਠੀਕ ਆ ਮੰਮੀ, ਫਿਰ ਤੁਸੀਂ ਡੈਡੀ ਨੂੰ ਕਹੋ ਵੀ ਉਹ ਕੋਠੀ 'ਚ ਕਿਸੇ ਹੋਰ ਨੂੰ ਭੇਜ ਦੇਣ। ਹੋਰ ਹੁਣ ਆਪਾਂ ਕਿਹਨੂੰ ਭੇਜੀਏ ਇੱਥੇ? ਕੋਈ ਨਹੀਂ, ਬਸ ਊਂ ਖੁੱਲੀ ਛੱਡ ਦੇਣ ਉਹਨੂੰ, ਪਰ ਮੈਂ ਤਾਂ ਨਹੀਂ ਰਹਿਣਾ ਹੈਗਾ ਉੱਥੇ, ਮੇਰਾ ਤਾਂ ਜੀ ਨਹੀਂ ਲੱਗਦਾ। ਮੈਂ ਇਕੱਲੀ ਬੈਠੀ ਰਹਿੰਦੀ ਹੈਗੀ, ਕਿੰਨਾ ਕੁ ਟਾਈਮ ਮੋਬਾਈਲ ਦੇਖੀ ਜਾਵਾਂ, ਕਦੇ TV ਲਾ ਲੈਂਦੀ ਹਾਂ, ਕਦੇ ਮੋਬਾਈਲ। ਅੱਛਾ ਹੁਣ ਰੋਲਾ ਇਹ ਆ ਵੀ ਤੇਰਾ ਦਿਲ ਨਹੀਂ ਲੱਗਦਾ, ਹੋਰ ਮੇਰਾ ਮੁੰਡੇ ਦਾ ਰੋਲਾ ਇਹ ਆ ਵੀ ਮੇਰਾ ਦਿਲ ਉੱਥੇ ਲੱਗਦਾ। ਹੁਣ ਮੈਨੂੰ ਐਂ ਦੱਸ ਦੇ ਮੈਂ ਕਿਹਦੀ ਮੰਨਾਂ, ਜਾਂ ਤਾਂ ਭਾਈ ਐਂ ਕਰੋ ਤੂੰ ਇੱਥੇ ਰਹਿਣ ਲੱਗ ਜਾ, ਉੱਥੇ ਰਹੀ ਜਾਇਆ ਕਰੋ ਫਿਰ ਮੁੰਡਾ। ਮੈਂ ਤਾਂ ਕਹਿਤਾ ਸੀ ਕਹਿੰਦੇ, ਪਰ ਮੇਰਾ ਜੀ ਨਹੀਂ ਲੱਗਣਾ, ਮੈਂ ਤਾਂ ਕਿਹਾ ਹੀ ਸੀ। ਫਿਰ ਆਪ ਹੀ ਉਹਨਾਂ ਨੇ ਕਹਿਤਾ ਕਹਿੰਦੇ ਮੇਰਾ ਜੀ ਨਹੀਂ ਲੱਗਣਾ ਹੈਗਾ। ਫਿਰ ਮੈਂ ਕਿਹਾ ਮੈਂ ਤਾਂ ਜਾਊਂਗੀ, ਫਿਰ ਮੈਂ ਤਾਂ ਮੰਮੀ ਹੁਣਾਂ ਕੋਲ ਚੱਲੀ ਹਾਂ, ਮੇਰਾ ਮੈਂ ਕਿਹਾ ਮੇਰਾ ਇੱਥੇ ਨਹੀਂ ਜੀ ਲੱਗਦਾ ਸ਼ਹਿਰ 'ਚ, ਮੈਂ ਤਾਂ ਪਿੰਡ 'ਚ ਹੀ ਰਹੂੰਗੀ, ਮੇਰੇ ਤਾਂ ਇੱਥੇ ਜੀ ਲੱਗਦਾ ਸੀਗਾ। ਆਹੀ ਗੱਲ ਠੀਕ ਸੀਗਾ, ਮੇਰੇ ਨਾਲ ਤਾਂ ਆਏ ਵੀ ਨਹੀਂ ਹੈਗੇ। ਮੈਨੂੰ ਤਾਂ ਆਪ ਬਹੁਤ ਔਖਾ ਹੋਇਆ ਪਿਆ, ਮੈਨੂੰ ਤਾਂ ਤੇਰੇ ਬਿਨਾਂ ਨਾ ਰੋਟੀ ਨਹੀਂ ਕਿਸੇ ਹੱਥ ਦੀ ਚੰਗੀ ਲੱਗਦੀ ਹੈਗੀ। ਲੈ ਮੰਮੀ ਤੂੰ ਰੋਟੀ ਮੈਨੂੰ ਗਰਮ ਗਰਮ ਫੜਾਉਣੀ ਆ, ਹੁਣ ਮੈਂ ਆਪ ਬਣਾਉਣੀ ਆ, ਫਿਰ ਖਾਣੇ ਇੰਨੇ ਠੰਡੀ ਹੋ ਜਾਂਦੀ ਆ। ਤੁਸੀਂ ਡੈਡੀ ਨੂੰ ਕਹੋ ਨਾ, ਡੈਡਾ ਕਿੱਥੇ ਸੁਣਦਾ ਤੇਰਾ। ਲੈ ਫਿਰ ਹੁਣ ਕੀ ਕਰਾਂ ਮੈਂ, ਮੈਨੂੰ ਨਹੀਂ ਪਤਾ, ਤੁਸੀਂ ਬਸ ਡੈਡੀ ਨੂੰ ਕਹਿ ਦਿਓ ਵੀ ਸਾਨੂੰ ਨਹੀਂ ਪਤਾ ਹੈਗਾ ਵੀ ਇੱਥੇ ਬੁਲਾ ਲਓ ਉਹਨਾਂ ਨੂੰ ਦੋਨਾਂ ਨੂੰ। ਅਸੀਂ ਤਾਂ ਬੁਲਾ ਲਾਂਗੇ, ਉੱਥੇ ਕਿਹੜਾ ਤੁਸੀਂ ਵੀਜ਼ਾ ਲਵਾ ਕੇ ਆਉਣਾ, ਆ ਜਿਵੇਂ ਹੁਣ ਆ ਗਈਆਂ ਆ ਜੀ, ਪਰ ਸਹੂਲਤ ਸਰਕਾਰ ਵੱਲੋਂ ਇੱਕ ਵਾਰੀ ਮਿਲਦੀ ਹੁੰਦੀ ਆ। ਉਹਨਾਂ ਨੇ ਖਾਲੀ ਕੋਠੀ ਦੇਖੀ ਨਹੀਂ ਤੇ ਕਿਸੇ ਹੋਰ ਨੂੰ ਕਹਿ ਦੇਣਗੇ ਵੀ ਰਹਿਣ ਲੱਗ ਜਾਓ, ਫਿਰ ਕੀ ਫਾਇਦਾ। ਫਿਰ ਮੰਮੀ ਮੇਰੀ ਗੱਲ ਸੁਣੋ, ਜੇ ਸਹੂਲਤ ਮਿਲੀ ਡੈਡ ਨੂੰ, ਕਿ ਕਿਸੇ ਹੋਰ ਨੂੰ ਬਿਠਾ ਦੇਣ ਉੱਥੇ, ਕਿਰਾਏ ਕਿਰੂਏ ਤੇ ਬਿਠਾ ਦੇਣ ਕਿਸੇ ਨੂੰ। ਐਂ ਕਰਦੇ ਆ ਆਪਾਂ ਸਾਰੇ ਚਲੇ ਜਾਂਦੇ, ਐਂ ਕਰ ਲਓ ਫਿਰ ਤਾਂ ਲੱਗਦੀ ਜੀ। ਹੋਰ ਜੀ ਤਾਂ ਮੇਰਾ ਤੁਹਾਡੇ ਕਰਕੇ ਨਹੀਂ ਲੱਗਦਾ ਇਕੱਲੀ, ਮੰਮੀ ਮੈਨੂੰ ਪਤਾ ਇਕੱਲੇ ਰਹਿਣਾ ਬਹੁਤ ਔਖਾ ਗਾ। ਅੱਗੇ ਤਾਂ ਇਹ ਵੀ ਇੱਥੇ ਜਦੋਂ ਇੱਥੇ ਰਹਿੰਦੇ ਸੀ ਉਦੋਂ ਇਹ ਵੀ ਟਿਕ ਜਾਂਦੇ ਸੀ ਮੇਰੇ ਕੋਲੇ, ਹੁਣ ਉੱਥੇ ਨਾ ਮੈਨੂੰ ਬੁਲਾਉਂਦੇ ਵੀ ਨਹੀਂ ਹੈਗੇ, ਸਿੱਧੇ ਕੰਮ ਤੇ ਵਗ ਜਾਂਦੇ ਨੇ, ਆਉਂਦੇ ਨੇ ਭੁੱਖ ਲੱਗੀ ਰੋਟੀ ਦੇ ਤੇ ਬਸ, ਐਂ ਥੋੜੀ ਹੁੰਦਾ ਗਾ। ਨਾਲੇ ਇਹਨੂੰ ਤਾਂ ਪਤਾ ਹੀ ਵੀ ਮੈਂ ਤਾਂ ਪਹਿਲਾਂ ਪਿੱਛੋਂ ਵੀ ਮੈਂ ਤਾਂ ਆਈ ਵਾਹਵਾ ਵੱਡੇ ਪਰਿਵਾਰ 'ਚ ਆਈ ਹਾਂ, ਇੱਥੇ ਵੀ ਬਸ ਆਈ ਸੀ ਪਰਿਵਾਰ ਸਾਰਾ, ਉੱਥੇ ਮੈਂ ਇਕੱਲੀ ਰਹਿ ਗਈ, ਨਾ ਕੋਈ ਗਲੀ ਗਵਾਂਢ 'ਚ ਆਉਂਦਾ ਗਾ, ਕੱਲੀ ਕੱਲੀ ਕੋਠੀ ਪਾ ਰੱਖੀ ਆ ਕਿ VIP ਮੁਹੱਲਾ, ਮੈਂ VIP ਮੁਹੱਲੇ ਤੋਂ ਕੀ ਕਰਾਉਣਾ। ਕੋਈ ਨਾ ਤੂੰ ਟੈਨਸ਼ਨ ਨਾ ਲੈ, ਠੀਕ ਆ ਆਪਾਂ ਕਰਦੇ ਹਾਂ ਕੋਈ ਹੱਲ, ਇੱਥੇ ਆ ਜਾ ਤੂੰ ਬਸ, ਤੂੰ ਹੁਣ ਜਾਈ ਨਾ, ਫੋਨ ਕਰਦੇ ਨੂੰ ਕਹਿੰਦੇ ਮੈਂ ਨਹੀਂ ਆਉਂਦੀ ਹੈਗੀ। ਨਹੀਂ ਨਹੀਂ ਮੰਮੀ ਲਾਡੀ ਨਹੀਂ ਮੰਨਦਾ ਹੈਗਾ, ਜੇ ਲਾਡੀ ਮੰਨ ਜੇ ਫਿਰ ਤਾਂ ਅਸੀਂ ਆ ਜਾਾਂਗੇ। ਹਾਂ ਨਾਲੇ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਮੈਂ ਆਉਣਾ, ਨਾਲੇ ਕਹਿੰਦੀ ਲਾਡੀ ਚੱਲ ਮੇਰੀ ਗੱਲ ਸੁਣ, ਤੂੰ ਉਹਦੀ ਵੀ ਮੰਨ, ਠੀਕ ਹੈ ਤੁਸੀਂ ਇਕੱਠਿਆਂ ਨੇ ਰਹਿਣਾ ਜਿਵੇਂ ਉਹ ਮੈਂ ਕਹਿੰਦਾ। ਤੁਹਾਨੂੰ ਆਏ ਕਹਿੰਦੀ ਸੀ ਵੀ ਤੁਸੀਂ ਡੈਡੀ ਨੂੰ ਕਹਿ ਦਿਓ ਉਹ ਮਨਾ ਦੇਣਗੇ। ਕੋਈ ਨਾ ਮੈਂ ਤੇਰੇ ਡੈਡੀ ਨਾਲ ਗੱਲ ਕਰ ਲੂੰਗੀ, ਠੀਕ ਹੈ। ਬਸ ਠੀਕ, ਹੋਰ ਕੋਈ ਗੱਲ? ਆ ਗਈ ਡੈਡੀ, ਆਉਂਦੀ ਚੱਲ ਮੰਮੀ। ਚਰਨਿਆ ਮੈਂ ਲਾਡੀ ਹੋਰਾਂ ਨੂੰ ਆਪਾਂ ਇਵੇਂ ਦੇ ਦਿੱਤੀ ਹੈ ਨਾ, ਉਧਰ ਨੂੰ ਕੋਠੀ ਦੇ ਦਿੱਤੀ। ਓਹੋ ਕੋਠੀ ਦੇ ਦਿੱਤੀ ਉਹ ਜਦੋਂ ਮੈਨੂੰ ਮਿਲੀ ਸੀ MLA ਨੂੰ ਕੋਠੀ ਦਿੰਦੇ ਹੁੰਦੇ ਆ, ਜਦੋਂ ਕਹਿੰਦੇ ਹੁਣ ਅਸੀਂ ਸ਼ਹਿਰ 'ਚ ਰਹਿਣਾ ਗਾ ਵੀ ਨਾਲੇ ਉੱਥੇ ਨੂੰ, ਉਹਨਾਂ ਨੂੰ ਤਾਂ ਗੱਲ ਸੁਣ ਬੇਬੇ, ਘੁੰਮਦੇ ਜਾਣਾ ਸੀਗਾ ਨਾਲੇ, ਹੁਣ ਬਹਾਨੇ ਨਾਲ ਕੰਮ ਕਰੀ ਜਾਂਦਾ। ਉਹ ਤਾਂ ਠੀਕ ਹੈ, ਇੱਥੇ ਕੀ ਕਰਦੇ ਸਾਰਾ ਦਿਨ ਤੁਰੇ ਫਿਰਦੇ ਰਹਿੰਦੇ ਜੀ, ਹੁਣ ਕੰਮ ਤਾਂ ਲੱਗਿਆ ਕਿਸੇ, ਅੱਜ ਕੱਲ੍ਹ ਟਾਈਮ ਹੈ ਨਹੀਂ ਗਾ, ਇੱਥੇ ਰਹੂਗਾ ਮੰਡੀਰ ਨਾਲ ਰਹੂਗਾ। ਹਾਂ ਇਹ ਤਾਂ ਹੈ, ਮੰਡੀਰ ਨਾਲ ਤਾਂ ਕੰਮ ਫਿਰ ਖਰਾਬ ਹੀ ਹੁੰਦੇ ਨਾਲ, ਤੇ ਬਸ ਫਿਰ ਹੁਣ ਉੱਥੇ ਕੀ ਆ, ਆਪਾਂ ਨੂੰ ਕੋਠੀ 'ਚ ਮੈਂ ਬਹਿ ਗਿਆ ਚਾਹੋ ਬਹਿ ਗਿਆ, ਇੱਕੋ ਹੀ ਗੱਲ ਆ। ਹਾਂ ਉਹ ਤਾਂ ਹੈ, ਇੱਕੋ ਗੱਲ ਹੀ ਹੈ, ਉਹ ਹੈ ਕਿ ਤੂੰ ਬਹਿ ਗਿਆ ਤਾਂ ਕੀ, ਉਹ ਬਹਿ ਗਿਆ ਤਾਂ ਕੀ ਹੈ, ਆਪਣੇ ਜਵਾਕ ਹੈ। ਫਿਰ ਹੁਣ ਆਏ ਵੀ ਜਮੀ ਆਉਣੋ ਜਾਣੋ ਹਟ ਜਾਣਗੇ, ਮੋਹ ਘੱਟ ਜਾਂਦਾ ਹੁੰਦਾ ਅਲੱਗ ਅਲੱਗ ਰਹਿ ਕੇ। ਪੈਦਾ ਕਰਾਂਗੇ ਸਿੰਮੀ ਨੂੰ, ਪੈਦਾ ਕਰਾਂਗੇ ਭਾਈ ਤੂੰ ਗੇੜਾ ਮਾਰ ਜਾ ਕਰ। ਹਾਂ ਫੇਰ ਆ ਗੱਲ ਦਾ ਵੀ ਜਰਾ ਐਤਵਾਰ ਨੂੰ ਤਾਂ ਆ ਹੀ ਸਕਦੇ ਆ, ਚਲ ਆਪਾਂ ਇਹ ਨਹੀਂ ਕਹਿੰਦੇ ਰੋਜ਼ ਹੀ ਆਉਂਦੇ, ਚਲ ਆਪਾਂ ਇਹ ਨਹੀਂ ਕਹਿੰਦੇ ਆਏ ਐਤਵਾਰ ਨਹੀਂ ਆਉਂਦਾ, ਭਾਵੇਂ ਇੱਕ ਵਾਰ ਛੱਡ ਕੇ ਆ ਜਾ ਕਰਨ, ਜਦੋਂ ਛੁੱਟੀ ਹੁੰਦੀ ਉਹਦੇ 2 ਦਿਨ ਲਾ ਜਾ ਕਰਨ। ਹਾਂ ਇਹ ਤਾਂ ਗੱਲ ਮੰਨਦੇ ਤੂੰ? ਹਾਂ ਹਾਂ ਇਹ ਤਾਂ ਮੰਨ ਲਿਆ, ਭਾਵੇਂ ਵਾਰ ਨੂੰ ਆ ਜਾ ਕਰਨ, ਐਤਵਾਰ ਦਾ ਦਿਨ ਸੋਮਵਾਰ ਨੂੰ ਵਗ ਜਾ ਕਰਨ, ਸੋਮਵਾਰ ਨੂੰ ਵਗ ਜਾਣਗੇ, ਮੂੰਹ ਤੋਂ ਮੂੰਹ ਤੋੜ ਹੋ ਜਾਣਗੇ ਜੇ ਜਮੀ ਆਪਾਂ ਨਾ ਕਿਹਾ ਹੈ ਜਾਣ ਜਾਣ। ਨਹੀਂ ਨਹੀਂ ਕਹਿ ਦਿਆਂਗੇ ਗੱਲ।
वो तो तेरी मैं गल समझता पैसा जाते ही तो गल ये भी नाल होंगी है जो बंदा काम कर लग जाए ना जो तो दिमाग है वो काम च पै जाता फिर बंद लालच हो जाता मैं आह भी करा आह भी करा ये तो तू गल मान ली है जिन्ना चिर आप काम नहीं करते उन्ना चिर आप लालच नहीं करते हूँ मनु आ देख उन्होंने छोटी जी कि काम पै गया कितों लैके इतने तक लै गई मां प्यो भी सारे होंगे जिह जे आप ज्ञान देवे ना ओह जा वर्तन धी पुतुकले घरे ओ गल करनी चाहिए जेड़ी चल जे सारा दिन काम हर एक गल हर एक माड़ा मोटा देख के धिया को गल कर तेन पता ही है चंगे उन्होंने आप संस्कार देवेंगे सियाणिया रहनगियां गाह तो यह नहीं लंबे होगी थोड़ी कुड़ी कम नहीं करती जो गुस्से हुई बैठे इन कम नहीं आता आह तो नहीं कहाया जाता फिर ये भी कहना माँ प्यो अजकल बाला कम पंगा पै पाया मैं हूँ मैं तो रोज जाना गा देखदा गा आ जो तलाक होंगे ना सारे काम तो पहले मोबाइलों से आके खड़ते हैं मोबाइल पिटने पाते हैं मोबाइल देखी जाती इन्हें कम तो आता ही नहीं मोबाइल किसी का मैं जानना जो किसी सस कहती है इन्हें तड़का मचाता तड़का ता के भुल गई कोई नाटक देख लग गई कोई गेम खेडन लग गई ये बड़ा बस मोड़ तोड़ काम होया पे है बस आही काम है अगे तो पता सब्जी धर के कोले ना चरखा डाहया हुंदा चरखे तो बाद फिर मशीन आ गई मशीन डाही हुंदी कुड़ियां काम कर दियां हुण नहीं हुण तो ओहदे विच ही बढ़ जांदियां ने हुण केड़े चरखे हुण तां किसे चरखे दे पता चरखे हुण चरखे नहीं हुण मशीनां ने हुण मशीनां वी रौणो हट गईआं ਇਹ ਉਹ ਕਿਤੇ ਕੰਮ ਪਹਿਲਾਂ ਦਾ ਹੁੰਦਾ ਨਾ ਲੈ ਹੁਣ ਦੀ ਮਡੀਰ ਤਾਂ ਹੋਣਾ ਹੀ ਨਹੀਂ ਸੀਗਾ ਹੋਣਾ ਹੀ ਨਹੀਂ ਸੀ ਹੁਣ ਕਿਹੜਾ ਚਰਖਾ ਕੱਤ ਦੂਗਾ ਹੁਣ ਦੁਨੀਆ ਫਿਰ ਦੁਖੀ ਵੀ ਕਿੰਨੀ ਹੈ ਅੱਗੇ ਸੌਖੀ ਸੀ ਸਾਰੀ ਦੁਨੀਆ ਨਾਲੇ ਪੈਸਾ ਘੱਟ ਸੀਗਾ ਪਰ ਦੁਨੀਆ ਸਾਰੀ ਸੌਖੀ ਸੀ ਦੇਖ ਲਓ ਵੀ ਉਹ ਤਾਂ ਪੰਜਾਂ ਦਸਿਆ ਹੁੰਦਾ ਹੈ ਨਾ ਹਾਂ ਆਨੇ ਪੰਜਾਂ ਦਸਿਆ ਵੀ ਟਾਈਮ ਪਾਸ ਹੋ ਜਾਂਦਾ ਸੀ ਹੋਇਆ ਨਹੀਂ ਹੋ ਮੇਰਾ ਰੁਪਿਆ ਤਾਂ ਮੇਰੇ ਵੇਲੇ ਚੱਲਿਆ ਵਾ ਹਾਂ ਰੁਪਿਆ ਫੜਾਉਂਦੇ ਸੀ ਯਾਰ ਰੁਪਿਆ ਲੈ ਜਾ ਰੁਪਿਆ ਦਾ ਕਿੰਨਾ ਕੋਥਾ ਜੇ ਮੇਲੇ ਚ ਠੰਡੀ ਜਵਾਨੀ ਦਾ ਰੁਪਿਆ ਤਾਂ ਮੇਰੇ ਵੇਲੇ ਆ ਤਾਂ ਹੁਣ ਆ 10 ਸਾਲਾਂ 15 ਦਾ ਅੱਗ ਲੱਗੀ ਹੈ ਹੁਣ ਤਾਂ 100 ਰੁਪਿਆ 5 ਰੁਪਿਆ ਵਰਗਾ ਹੈ ਹੁਣ ਨਾ ਹੁੰਦਾ 500 ਦਾ ਵੀ ਨੋਟ ਨਹੀਂ ਚੱਲਦਾ 500 ਦਾ ਆਉਂਦੀ ਕੁਛ ਨਹੀਂ ਉਹੀ ਤਾਂ ਗੱਲ ਹੈ ਤੇ ਦਿਹਾੜੀ ਦਿਹਾੜੀ ਕੀ ਸੀਗੀ ਮਿਸਤਰੀ ਦੀ ਕੁਛ ਵੀ ਨਹੀਂ ਸੀ 2-2.5 ਰੁਪਏ ਹੁੰਦੀ ਸੀ ਕੁੱਲ ਆ ਹੁਣ 700 ਆ ਹਾਂ 800 ਆ ਹੁਣ ਚਲ 800 ਵੀ ਲਾ ਲਾ ਵਿੱਚ 700 ਵੀ ਲੈ ਜਾਂਦੇ ਬਸ ਭਾਈ ਬਾਲਾ ਕੰਮ ਤੇਜ਼ ਹੋ ਗਿਆ ਹੁਣ ਤਾਂ ਬੁਰਾ ਹਾਲ ਹੈ ਗਰੀਬ ਦਾ ਘਰ ਬਣਾ ਹੀ ਨਹੀਂ ਸਕਦਾ ਪਹਿਲਾਂ ਲੈ ਨਹੀਂ ਸਕਦਾ ਥਾਂ ਜੇ ਥਾਂ ਲੈ ਲੂ ਤਾਂ ਪਾ ਨਹੀਂ ਸਕਦਾ ਬਹੁਤ ਬੁਰਾ ਹਾਲ ਹੈ ਹੁਣ ਤਾਂ ਬੁਰਾ ਤਾਂ ਹੈ ਹੀ ਆ ਕੰਮ ਤਾਂ ਬੁਰੀ ਆ ਕੋਈ ਹੁਣ ਮੈਂ ਐਂ ਕਹਿੰਦੀ ਆ ਜਵਾਕ ਤਾਂ ਚੱਲ ਉੱਥੇ ਰਹਿਣ ਲੱਗ ਗਿਆ ਆਪਣੇ ਉਹਨਾਂ ਐ ਨਾ ਤੂੰ ਆਸ ਕਰੀ ਬਿਓ ਤੈਨੂੰ ਆਪਾਂ ਨੂੰ ਪੈਸਾ ਦੇਣਗੇ ਉਹਨਾਂ ਦਾ ਆਪਦਾ ਖਰਚੇ ਚਲਾਈ ਜਾਣ ਨਾ ਬਹੁਤ ਹੈ ਉਹ ਕੋਈ ਗੱਲ ਨਹੀਂ ਆਪਦਾ ਚਲਾਈ ਜਾਣ ਆਪਾਂ ਬਸ ਆਪਦਾ ਹੀ ਚਲਾਉਣਗੇ ਤਾਂ ਇਹ ਆ ਵੀ ਉਹਨੂੰ ਮਾੜਾ ਮੋਟਾ ਗਿਆਨ ਆ ਜਾਊਗਾ ਕੰਮ 'ਚ ਪੈ ਜੇ ਹਾਂ ਉਹ ਤਾਂ ਠੀਕ ਹੈ ਹੌਲੀ ਹੌਲੀ ਕੰਮ ਵਧੀ ਜਾਊ ਸਾਰਾ ਕੁਝ ਸੈੱਟ ਹੋ ਜਾਊਗਾ ਤਾਂ ਆਪਾਂ ਤਾਂ ਕੀ ਕਰਨਾ ਹੈ ਆਪਾਂ ਨਹੀਂ ਕਹਿੰਦੇ ਵੀ ਉਹ ਆਪਾਂ ਨੂੰ ਪੈਸੇ ਦੇਣ ਬਾਕੀ ਜਿਹੜੀ ਸਿੰਮੀ ਹੈਗੀ ਹੈ ਸਿੰਮੀ ਆਪੇ ਸੰਭਾਲ ਲਓ ਪੜ੍ਹੀ ਲਿਖੀ ਹੈ ਹਾਂ ਉਹ ਤਾਂ ਸਿਆਣੀ ਹੈ ਕੁੜੀ ਮੈਨੂੰ ਪਤਾ ਹੈ ਸਮਝਦਾਰ ਹੁੰਦਾ ਬਸ ਇਹ ਚੀਜ਼ ਆ ਹੋਰ ਨਹੀਂ ਕੋਈ ਗੱਲ ਬਾਕੀ ਜਿਹੜੇ ਘਰਾਂ 'ਚ ਤਾਂ ਚੱਲਦੇ ਰਹਿੰਦਾ ਮਾੜਾ ਮੋਟਾ ਮੈਂ ਤਾਂ ਬਸ ਜਿਹੜੀ ਗੱਲ ਸੋਚੀ ਆਹੀ ਸੋਚੀ ਆ ਵੀ ਬੰਦਾ ਬਾਹਰ ਰਹੂਗਾ ਕੰਮ 'ਚ ਪਊਗਾ ਦਿਮਾਗ ਕੰਮ 'ਚ ਰਹੂਗਾ ਹਾਂ ਕਹਿੰਦੇ ਸੀ ਵਿਹਲਾ ਬੰਦਾ ਜਿਹੜਾ ਉਹਦਾ ਦਿਮਾਗ ਹੁੰਦਾ ਵਿਹਲੇ ਬੰਦੇ ਦਾ ਮਨ ਸ਼ੈਤਾਨ ਹੁੰਦਾ ਵਿਹਲੇ ਬੰਦੇ ਦਾ ਤਾਂ ਕਹਿੰਦੇ ਹੁੰਦੇ ਮਨ ਸ਼ੈਤਾਨ ਹੀ ਹੁੰਦਾ ਹੋਰ ਕੀ ਹੁੰਦਾਗਾ ਹੁਣ ਕੰਮ 'ਚ ਪਊ ਕੰਮ 'ਚ ਲਾਲਚ ਹੋਊਗਾ ਵੀ ਆਹ ਕਰ ਲਾਂ ਆਹ ਕਰ ਲਾਂ ਆਹ ਕਰ ਲਾਂ 100 ਪਾਸੇ ਬੰਦਾ ਦਿਮਾਗ ਜਾਂਦਾਗਾ ਤੇ ਫਿਰ ਬੰਦਾ ਕੰਮ 'ਚ ਪੈ ਜਾਂਦਾ ਫਿਰ ਉਹਦਾ ਦਿਮਾਗ ਕੰਮ 'ਤੇ ਟਿਕ ਜਾਂਦਾ ਫਿਰ ਉਹਨੂੰ ਐਂ ਹੁੰਦਾ ਮੈਂ ਐਂ ਕੰਮ ਕਰਾਂ ਇਹਨੂੰ ਕਿਵੇਂ ਵਧਾਵਾਂ ਇਹਨੂੰ ਅੱਗੇ ਕਿਵੇਂ ਲੈ ਕੇ ਜਾਵਾਂ ਠੀਕ ਹੈ ਨਾ ਇਹ ਦਿਮਾਗ ਉਹਦਾ ਉਸ ਪਾਸੇ ਹੋ ਜਾਂਦਾ ਇਹ ਵਿਹਲਾ ਤਾਂ ਬੈਠਾ ਹੀ ਸੋਚੀ ਜੋ ਮੈਂ ਕੀ ਕਰਾਂ ਕੀ ਨਹੀਂ ਕਰਾਂ ਬਸ ਆਹ ਬੰਦੇ ਦਾ ਸਾਰਾ ਦਿਨ ਆਈ ਲੰਘ ਜਾਂਦਾ ਹਾਂ ਆ ਮਨੂੰ ਦੇਖ ਲਾ ਗੱਲ ਤੇ ਨਹੀਂ ਉਹਦੀ ਵਿਆਹ ਦਾ ਨਾਂ ਹੀ ਨਹੀਂ ਲੈਣ ਦਿੰਦੀ ਕਹੀ ਮੈਂ ਤੈਨੂੰ ਬੁਰੀ ਲੱਗਦੀ ਲੈ ਦੇਖ ਲਾ ਮੈਂ ਵਾਹ ਚੱਲ ਜਾਂਦਾ ਜਿੱਦਾਂ ਤੇਰੀ ਖੁਸ਼ੀ ਹੋਈ ਉਹ ਦੱਸ ਗਈ ਸਾਨੂੰ ਉਦੋਂ ਕਰ ਦਿੰਦੇ ਤੇਰੇ ਨਹੀਂ ਹੁਣ ਤਾਂ ਮੈਂ ਕੱਲ ਗੱਲ ਕਰੀ ਸੀ ਉਹਦੇ ਨਾਲ ਅੱਛਾ ਤੇ ਕਹਿੰਦੀ ਸੀ ਡੈਡੀ ਜੇ ਕਰਨਾ ਤੂੰ ਹੁਣ ਕਰ ਦੇ ਅੱਛਾ ਹੁਣ ਤਾਂ ਕਹਿਤਾ ਉਹਨੇ ਸ਼ੁਕਰ ਹੈ ਹੁਣ ਕਿ ਮੈਂ ਉਹਨੇ ਹਾਂ ਕਹਿਤੀ ਵਧੀਆ ਹੋਵੇ ਨਹੀਂ ਹੁਣ ਤਾਂ ਕਹਿਤੀ ਉਹ ਚੰਗਾ ਜਿਹਾ ਮੁੰਡਾ ਦੇਖ ਕੇ ਭਾਲਦੇ ਆ ਉਹ ਕਹਿੰਦੀ ਜਿੱਥੇ ਤੂੰ ਕਰੇਂਗਾ ਮੈਂ ਉੱਥੇ ਲੈ ਲੂੰਗੀ ਅੱਛਾ ਚੱਲ ਕੋਈ ਗੱਲ ਨਹੀਂ ਕੋਈ ਹਿਸਾਬ ਚ ਆ ਗਿਆ ਕਿਸੇ ਬੰਦੇ ਨੂੰ ਕਹਿਣੇ ਤੇ ਪਰ ਇੱਕ ਸ਼ਰਤ ਤੈਨੂੰ ਪਤਾ ਉਹਦੀ ਜਿਹੜੀ ਹੈਗੀ ਹੈਗੀ ਆ ਤੇ ਉਹਨੇ ਗੱਲ ਵੀ ਕਹਿਤਾ ਮੈਨੂੰ ਕਹਿੰਦੇ ਤੈਨੂੰ ਜਿਹੜੀ ਆਪਾਂ ਅੰਦਰ ਪਤੀ ਹੈ ਘਰ ਜਮਾਈ ਉਹਦਾ ਆਈ ਕਹੂਗੀ ਮੈਨੂੰ ਪਤਾ ਹੈ ਉਹ ਆਦੀ ਮੈਂ ਨਹੀਂ ਜਾਂਦੀ ਘਰ ਛੱਡ ਕੇ ਮੈਂ ਤਾਂ ਇੱਕ ਹੀ ਕੋਈ ਗੱਲ ਨਹੀਂ ਘਰ ਜਮਾਈ ਪਾੜ ਲਾਂਗੇ ਬਸ ਉਹ ਜੇ ਆਪਾਂ ਪਾੜ ਲਾਂਗੇ ਕੋਈ ਗੱਲ ਨਹੀਂ ਚੱਲ ਵਧੀਆ ਨਾਲੇ ਮੇਰਾ ਜੀ ਲੱਗੇ ਰਹੂਗਾ ਹੋਰ ਗੱਲਾਂ ਵਧੀਆ ਕਰਦੀ ਆ ਉਹ ਮੈਨਾਂ ਚਲ ਕੋਈ ਨਹੀਂ ਜੀ ਆ ਤੇਰੇ ਕਰਕੇ ਹੀ ਆ ਫਿਰ ਕੋਈ ਦਾਦੀ ਦਾਦੀ ਕਰਦੀ ਦਾ ਮੂੰਹ ਸੁੱਕ ਉਹਦਾ ਵੀ ਜੀ ਨਹੀਂ ਕਰਦਾ ਨਾ ਜਾਣ ਨੂੰ ਹਾਂ ਕਰਕੇ ਹੀ ਆ ਹੋਰ ਤਾਂ ਕੋਈ ਗੱਲ ਨਹੀਂ ਅੱਗੇ ਵੀ ਚਾਹ ਬਣਾ ਘੁੱਟ ਕੇ ਚਾਹ ਨਾ ਪੀਆ ਕਰ ਇੰਨੀ ਤੇਜ਼ਾਬ ਬਣਨ ਲੱਗ ਜੂ ਵਾਰੀ ਵਾਰੀ ਚਾਹ ਹੀ ਲੋਟ ਆਉਂਦੀ ਜੀ ਕੀ ਚਾਹ ਦਾ ਦੁੱਧ ਦੀ ਘੁੱਟ ਪੀ ਲਿਆ ਕਰੋ ਜੀ ਉਹ ਵੀ ਥੋੜੀ ਬਾਮਣਾ ਵਾਲਾ ਸਾਫ ਹੈ ਮੈਂ ਥੋੜੀ ਜਿਹੀ ਦੇ ਦੇ ਚਾਹ ਚਾਹੀ ਹੁੰਦੀ ਹੈ ਚਲ ਚੰਗਾ ਬਣਾ ਲੈ ਹੋਰ
ਆਪਣਾ ਗੱਲ ਹੀ ਨਹੀਂ ਬਣਦੀ। ਚਲ ਠੀਕ ਹੈ ਬਣਾ ਲੈਂਦੇ।